ਪਿਛਲੇ 31 ਸਾਲਾਂ ਤੋਂ ਅਰਸ਼ਾਂ 'ਤੇ ਬੈਠੀ ਜੋੜੀ ਸਦਾ ਸੁਪਰ ਹਿੱਟ, ਮੇਰਾ ਕਹਿਣ ਤੋਂ ਭਾਵ ਸਰਦਾਰ ਅਮਰ ਸਿੰਘ ਚਮਕੀਲਾ ਅਮਰਜੋਤ ਨੂੰ ਪਿਆਰ ਕਰਨ ਵਾਲੇ ਸਾਰੇ ਵੀਰਾਂ ਦੀ ਕਚਹਿਰੀ ਦੇ ਵਿੱਚ ਇੱਕ ਵਾਰ ਫਿਰ ਬਲਤੇਜ ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਸੀਂ ਮੇਰੀਆਂ ਅੱਜ ਤੱਕ ਅਨੇਕਾਂ ਵੀਡੀਓ ਦੇਖੀਆਂ ਔਰ ਅਨੇਕਾਂ ਵੀਡੀਓ ਦੇਖ ਕੇ ਰਾਜਮਾ ਪਿਆਰ ਦਿੱਤਾ। ਜੋ ਵੀ ਉਹਦੇ ਵਿੱਚ ਚੰਗਾ ਮਾੜਾ ਜੋ ਕੁਛ ਵੀ ਤੁਸੀਂ ਮੈਨੂੰ ਸੁਝਾਅ ਦਿੱਤੇ, ਮੈਂ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਨੂੰ ਮੈਂ ਅਗਲੀ ਆਉਣ ਵਾਲੇ ਵੀਡੀਓ ਦੇ ਵਿੱਚ ਦੂਰ ਕਰ ਸਕਾਂ। ਔਰ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਇਸ ਅਰਸ਼ਾਂ 'ਤੇ ਬੈਠੀ ਜੋੜੀ ਲਈ ਮੈਂ ਕੁਝ ਨਾ ਕੁਝ ਨਵਾਂ ਕਰਦਾ ਰਹਾਂ। ਉਸੀ ਕੋਸ਼ਿਸ਼ ਦੇ ਵਿੱਚ ਅੱਜ ਮੈਂ ਲੁਧਿਆਣੇ ਤੋਂ ਬਹੁਤ ਦੂਰ ਚੱਲ ਕੇ ਮੋਗੇ ਜ਼ਿਲ੍ਹੇ ਦੇ ਪਿੰਡ ਨਸੀਰੇਵਾਲਾ ਦੇ ਵਿੱਚ ਪਹੁੰਚਿਆ। ਇੱਥੇ ਪਹੁੰਚਣ ਦਾ ਕਾਰਨ ਇਹ ਹੈ, ਅਮਰ ਸਿੰਘ ਚਮਕੀਲਾ ਅਮਰਜੋਤ 8 ਮਾਰਚ 1988 ਜਿਸ ਦਿਨ ਇਹਨਾਂ ਦੀ ਡੈਥ ਹੁੰਦੀ ਹੈ, ਉਸ ਦਿਨ ਦੀਆਂ ਫੋਟੋਆਂ ਜਿਸ ਸ਼ਖਸ ਨੇ ਖਿੱਚੀਆਂ ਅੱਜ ਤੱਕ ਦੁਨੀਆ ਸਾਹਮਣੇ ਉਹਨਾਂ ਨੂੰ ਲਿਆਂਦਾ ਨਹੀਂ ਗਿਆ। ਜੋ ਅਸੀਂ ਲਾਸਟ ਫੋਟੋਆਂ ਦੇਖ ਰਹੇ ਹਾਂ ਉਹਨਾਂ ਨੂੰ ਅਗਰ ਉਹ ਮੇਰਾ ਵੀਰ ਨਾ ਆਪਦੇ ਕੈਮਰੇ ਦੇ ਵਿੱਚ ਕੈਚ ਕਰਦਾ ਤਾਂ ਸ਼ਾਇਦ ਅਸੀਂ ਉਹ ਸੀਨ ਜਾਂ ਉਹ ਦ੍ਰਿਸ਼ ਨਾ ਦੇਖ ਪਾਉਂਦੇ ਜੋ ਅਸੀਂ ਅੱਜ ਦੇਖ ਰਹੇ ਹਾਂ, ਕਿਉਂਕਿ ਅੱਜ ਉਹ ਫੋਟੋਆਂ ਬਹੁਤ ਲੋਕਾਂ ਕੋਲ ਪਹੁੰਚ ਚੁੱਕੀਆਂ ਨੇ। ਔਰ ਉਹ ਮੇਰਾ ਵੀਰ ਜਿਸਨੇ ਖਿੱਚੀਆਂ, ਜਿਸਨੂੰ ਕਿ ਅਸੀਂ ਪਿਆਰ ਨਾਲ ਰਣਜੀਤ ਸਿੰਘ ਕਹਿੰਦੇ ਹਾਂ, ਜੋ ਕਿ ਨਸੀਰੇਵਾਲ ਪਿੰਡ ਦਾ ਤੋਂ ਹੈ, ਉਹਨਾਂ ਬਾਰੇ ਮੈਂ ਜਾਣਕਾਰੀ ਦੇਵਾਂਗਾ। ਪਰ ਨਾਲ ਦੀ ਨਾਲ ਮੇਰਾ ਇਹ ਕਹਿਣਾ ਬਣਦਾ ਹੈ ਵੀ ਉਸ ਮੇਰੇ ਵੀਰ ਦਾ ਤਹਿ ਦਿਲੋਂ ਧੰਨਵਾਦ ਹੈ ਸਾਰੇ ਅਮਰ ਸਿੰਘ ਚਮਕੀਲਾ ਅਮਰਜੋਤ ਨੂੰ ਪਿਆਰ ਕਰਨ ਵਾਲੇ ਸਰੋਤਾ ਬੰਨਿਓ, ਜਿਸਨੇ ਕਿ ਸਾਨੂੰ ਉਸ ਸੁਪਰਸਟਾਰ ਜੋੜੀ ਦੇ ਲਾਸਟ ਦਰਸ਼ਨ ਕਰਵਾਏ, ਨਹੀਂ ਤਾਂ ਸ਼ਾਇਦ ਉਹ ਗੱਲਾਂ ਰਹਿ ਜਾਂਦੀਆਂ। ਬਾਕੀ ਦੀਆਂ ਗੱਲਾਂ ਅਗਲੀਆਂ ਸਾਰੀਆਂ ਗੱਲਾਂ ਆਪਾਂ ਉਹਨਾਂ ਨਾਲ ਕਰਦੇ ਹਾਂ। ਹੁਣ ਮੈਂ ਆਪ ਜੀ ਨੂੰ ਮੁਲਾਕਾਤ ਕਰਾਉਣ ਲੱਗਿਆ ਉਸ ਮਹਾਨ ਸ਼ਖਸੀਅਤ ਨਾਲ ਜਿਸਨੇ ਕਿ ਉਸ ਵੇਲੇ ਦੇ ਲਾਸ਼ ਦ੍ਰਿਸ਼ ਨੂੰ ਆਪਣੇ ਕੈਮਰੇ ਦੇ ਵਿੱਚ ਕੈਚ ਕੀਤਾ। ਮੇਰਾ ਕਹਿਣ ਦਾ ਮਤਲਬ ਸਰਦਾਰ ਰਣਜੀਤ ਸਿੰਘ, ਇਹ ਮੇਰੇ ਨਾਲ ਬੈਠੇ ਨੇ ਸਰਦਾਰ ਰਣਜੀਤ ਸਿੰਘ, ਸਤਿ ਸ਼੍ਰੀ ਅਕਾਲ ਜੀ। ਔਰ ਇਹ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਪਿਆਰਾ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਉਚੇਚੇ ਤੌਰ 'ਤੇ ਪਿੰਡ ਨਸੀਰੇਵਾਲਾ ਵਿੱਚ ਪਹੁੰਚਿਆ ਤਾਂ ਕਿ ਇਹਨਾਂ ਦੇ ਮੂੰਹੋਂ ਆਪਾਂ ਉਸ ਵੇਲੇ ਦੀਆਂ ਗੱਲਾਂ ਸੁਣ ਸਕੀਏ ਵੀ ਇਹਨਾਂ ਦਾ ਕਿਵੇਂ ਸਬੱਬ ਬਣਿਆ ਉਸ ਮਹਾਨ ਪਲਾਂ ਨੂੰ ਕੈਚ ਕਰਨ ਦਾ। ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਪਰਿਵਾਰ ਬਾਰੇ ਵੀ, ਆਪਣੇ ਪਰਿਵਾਰ ਦੇ ਵਿੱਚ ਪਿਤਾ ਜੀ ਦਾ ਨਾਮ ਤਾਂ ਜਿਵੇਂ ਦੱਸਿਆ ਤੁਸੀਂ ਪਿਆਰਾ ਸਿੰਘ ਜੀ, ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ? ਮੇਰੇ ਪਰਿਵਾਰ ਵਿੱਚ ਮੇਰੇ ਚਾਰ ਭਰਾ ਵਾ। ਠੀਕ ਹੈ ਜੀ। ਅਤੇ ਸਭ ਤੋਂ ਵੱਡੇ ਬ੍ਰਦਰ ਸਾਡੇ ਜਿਹੜੇ ਜਬਾਰ ਦੇ ਜਗਜੀਤ ਸਿੰਘ ਜੀ ਜੀ, ਉਸ ਤੋਂ ਛੋਟਾ ਮੈਂ, ਉਸ ਤੋਂ ਛੋਟਾ ਸਾਡੇ ਜਸਵੀਰ ਸਿੰਘ ਨਸੀਰੇ ਵਾਲੀ ਆ ਜਿਹੜੇ ਦੂਰਦਰਸ਼ਨ ਦੇ ਪ੍ਰੋਡਿਊਸਰ ਨੇ, ਉਹਨਾਂ ਦਾ ਜੀ ਮਹਿਫਲ ਮਿੱਤਰਾਂ ਦੇ ਪ੍ਰੋਗਰਾਮ ਦਾ ਜਿਹੜਾ ਪ੍ਰੋਡਿਊਸ ਕਰਦੇ ਆ, ਮੈਂ ਵੀ ਉਸ ਪ੍ਰੋਗਰਾਮ ਦੇ ਵਿੱਚ ਡਾਇਰੈਕਟਰ ਹਾਂ। ਡਾਇਰੈਕਟਰ ਹਾਂ, ਬਿਲਕੁਲ। ਅਤੇ ਇੱਕ ਬ੍ਰਦਰ ਮੇਰਾ ਮਲਕੀਤ ਸਿੰਘ ਜੀ, ਉਹ ਧਰਮਗੁੜੀ ਰਹਿੰਦੇ ਨੇ ਜੀ। ਦੋ ਸਾਡੀਆਂ ਸਿਸਟਰ ਨੇ। ਠੀਕ ਹੈ ਜੀ। ਅਤੇ ਮੈਂ ਜੀ ਉਸ ਇਸ ਵੇਲੇ ਇੱਥੇ ਦੀ ਫੈਮਿਲੀ ਮੇਰੀ ਹੈ ਜੀ। ਇਹੀ ਫੈਮਿਲੀ? ਠੀਕ ਹੈ ਜੀ। ਅੱਛਾ ਜੀ, ਮਤਲਬ ਸ਼ੁਰੂਆਤੀ ਦਿਨ ਕਿਸ ਤਰ੍ਹਾਂ ਦੇ ਸੀਗੇ? ਮੈਂ ਇਹ ਕਹੂੰਗਾ ਵੀ ਕਿਉਂਕਿ ਹਰੇਕ ਬੰਦੇ ਦਿਨ ਇੱਕ ਮਜ਼ੀਕੇ ਨਹੀਂ ਆਉਂਦੇ। ਅੱਜ ਕੱਲ੍ਹ ਤਾਂ ਤੁਸੀਂ ਬਹੁਤ ਵੱਡੇ ਪ੍ਰੋਡਿਊਸਰ ਵੀ ਹੋ, ਔਰ ਨਾਲ ਤੁਹਾਡਾ ਹੋਰ ਸਾਈਡ ਬਿਜ਼ਨਸ ਵੀ ਹੈ, ਲੁਧਿਆਣੇ ਵੀ ਤੁਹਾਡਾ ਹੈਗਾ ਡੋਗ ਸ਼ੋਪ ਹੈ ਜਾਂ ਜੋ ਵੀ ਕੰਮ ਹੈ, ਇੱਥੇ ਧਰਮਕੋਟ ਵੀ ਹੈ। ਤਾਂ ਸ਼ੁਰੂਆਤੀ ਦਿਨ ਕਿਸ ਤਰ੍ਹਾਂ ਦੇ ਸੀ? ਸ਼ੁਰੂਆਤੀ ਬਲਦੇਵ ਜੀ, ਮੈਂ ਬਹੁਤ ਗਰੀਬੀ 'ਚ ਦੇਖਿਆ, ਖਾਸ ਕਰਕੇ ਮੈਂ ਫਾਦਰ ਸਾਹਿਬ ਜੀ ਜੀ ਪਿਆਰਾ ਸਿੰਘ ਜੀ, ਹਾਂ, ਇਹਨਾਂ ਨੇ ਯਾਨੀ ਘਰ ਘਰ ਵਿੱਚੋਂ ਅੰਡੇ ਖਰੀਦਣੇ ਜੀ, ਇੰਨੀ ਮਿਹਨਤ ਕੀਤੀ ਨਾ ਸਾਈਕਲ ਦੇ
ਉਸ ਤੋਂ ਬਾਅਦ ਮੈਨੂੰ ਵੀ ਇਹਨਾਂ ਦਾ ਸਾਥ ਦੇਣਾ, ਵੱਡੇ ਬ੍ਰਦਰ ਸਾਡੇ ਦਿੱਲੀ ਚਲੇ ਗਏ ਜੋ ਦੂਜੇ ਛੋਟੇ ਸੀ, ਉਸ ਟਾਈਮ ਫਿਰ ਮੈਂ ਇਹਨਾਂ ਸਾਥ ਦਿੰਦਾ, ਮੈਂ ਵੀ ਸਾਰੇ ਏਰੀਆ ਮੰਡ ਏਰੀਆ ਸੀ ਜਿੰਨਾ ਵੀ ਜਾ ਕੇ ਮੈਂ ਵੀ ਖੁਦ ਸਾਈਕਲ 'ਤੇ ਜਾ ਕੇ ਆਂਡੇ ਘਰ ਘਰ ਖਰੀਦਦਾ ਰਿਹਾ ਅਤੇ ਉਸ ਗਰੀਬੀ 'ਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਸਾਡੇ ਉਹਦੇ ਸਿਹਰਾ ਜਿਹੜਾ ਸੰਦਾ ਸਾਡੇ ਪਿਤਾ ਜੀ ਨੂੰ ਹੈ, ਜਿਨ੍ਹਾਂ ਨੇ ਜੋ ਮੈਂ ਆਪਦੀ ਬਚਪਨ ਦਾ ਦੇਖਿਆ, ਮੈਂ ਅੱਜ ਤੱਕ ਇਹਨਾਂ ਨੂੰ ਕਿਸੇ ਵੀ ਕਦੀ ਵੀ ਕਿਸੇ ਕੋਈ ਕੋਈ ਨਸ਼ਾ ਪੱਤਾ ਰਹਿਤ ਅੱਜ ਤੱਕ ਇਹਨਾਂ ਨੇ ਅਸੀਂ ਦੇਖਿਆ ਨਹੀਂ। ਇੰਨਾ ਕੁਛ ਹੋਣ ਦੇ ਬਾਵਜੂਦ, ਮੀਟ ਅੰਡੇ ਦੇ ਕੰਮ ਕਰਨ ਦੇ ਬਾਵਜੂਦ, ਅਸੀਂ ਸਾਨੂੰ ਇਹਨਾਂ ਨੇ ਇੰਨਾ ਵਧੀਆ ਪਰਵਰਿਸ਼ ਕੀਤੀ, ਸਾਨੂੰ ਪੜ੍ਹਾਇਆ ਲਿਖਾਇਆ ਔਰ ਸਾਨੂੰ ਇਸ ਲਾਇਕ ਬਣਾਇਆ ਗਿਆ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ। ਹੁਣ ਆਪਾਂ ਗੱਲ ਆਉਂਦੇ ਹਾਂ 8 ਮਾਰਚ 1988 ਵਾਲੀ ਜੀ। 8 ਮਾਰਚ 1988 ਨੂੰ ਤੁਹਾਡਾ ਮਨ ਕਿਵੇਂ ਬਣਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅਮਰ ਸਿੰਘ ਚਮਕੀਲਾ ਔਰ ਅਮਰਜੋਤ ਦੀ ਡੈਥ ਹੋ ਚੁੱਕੀ ਹੈ? ਮੈਂ ਉਸ ਟਾਈਮ ਮੱਲਾਂ ਉਸੇ ਛੋਟੇ ਜਿਹੇ ਸ਼ਹਿਰ 'ਚ ਡਿਸਟ੍ਰਿਕਟ ਫਿਰੋਜ਼ਪੁਰ ਦੇ ਲਾਗੇ, ਮੈਂ ਖੁਦ ਫੋਟੋਗ੍ਰਾਫੀ ਲੈਣ ਕਰਦਾ ਸੀ। ਮੇਰਾ ਦੁਕਾਨ ਉਸ ਟਾਈਮ ਮੈਨੂੰ ਵਿੱਕੀ ਫੋਟੋ ਸਟੂਡੀਓ ਕਰਕੇ ਜਾਣਦੇ ਸੀ, ਵਿੱਕੀ ਕਰਕੇ ਵਿੱਕੀ ਫੋਟੋ ਸਟੂਡੀਓ। ਇਹ ਕਿੱਥੇ ਹੁੰਦੀ ਦੁਕਾਨ? ਮੱਲਾਂਵਾਲਾ। ਮੱਲਾਂਵਾਲਾ, ਇਹ ਜਾਣੀ 88 ਦੀ ਗੱਲ ਹੈ। ਹਾਂਜੀ ਜੀ। ਉਦੋਂ ਵੀ ਅਸੀਂ ਮੈਰਿਜ ਅਟੈਂਡ ਕਰਕੇ ਆਏ ਸੀ, ਸ਼ਾਮ ਦੇ ਟਾਈਮ ਸੀ, ਅਸੀਂ ਬੈਠੇ ਸੀ ਖਾਣਾ ਖਾਣ ਲਏ, ਇੱਕ ਢਾਬੇ 'ਤੇ ਰੋਟੀ ਖਾ ਰਹੇ ਸੀ ਜੀ। ਅਤੇ ਜਦੋਂ ਸ਼ਾਮ ਨੂੰ ਦੂਰਦਰਸ਼ਨ ਦੀਆਂ ਖਬਰਾਂ ਸੁਣੀਆਂ ਤਾਂ ਪਤਾ ਲੱਗਾ ਚਮਕੀਲਾ ਅਮਰਜੋਤ ਜੀ ਜਿੱਦਾਂ ਉਹਨਾਂ ਨੇ, ਸਾਨੂੰ ਬਹੁਤ ਦੁੱਖ ਲੱਗਾ। ਮੈਂ ਵੈਸੇ ਉਸ ਟਾਈਮ ਦਾ ਉਦੋਂ ਵੀਰਵਾਰ ਦਾ ਦਿਨ ਸੀ, ਮੈਂ ਵੀਰਵਾਰ ਡਰਿੰਕ ਨਹੀਂ ਕਰਦਾ ਸੀ, ਮੈਂ ਉੱਧਰ ਬਹੁਤ ਡਰਿੰਕ ਕੀਤੀ, ਮੈਂ ਬਹੁਤ ਇਹਨਾਂ ਨੂੰ ਚਾਹੁੰਦਾ ਸੀ, ਬੜਾ ਆਪਣਾ ਮੇਰੇ ਇੱਕ ਦੋਸਤ ਸੀ ਉਸੇ ਸ਼ਹਿਰ 'ਚ, ਬਲਜਿੰਦਰ ਸੰਗੀਲਾ ਜੀ। ਬਲਜਿੰਦਰ ਸੰਗੀਲਾ ਬਾਰੇ ਮੈਂ ਸੋਰੀ ਗੱਲ ਕੱਟ ਰਿਹਾ, ਬਲਜਿੰਦਰ ਸੰਗੀਲਾ ਬਾਰੇ ਮੈਂ ਪਹਿਲਾਂ ਇੰਟਰਵਿਊ ਕਰ ਚੁੱਕੇ ਹਾਂ, ਉਹ ਵੀ ਦਿਲੋਂ ਇੰਨਾ ਕੁ ਸਤਿਕਾਰ ਕਰਦੇ ਨੇ ਜੇ ਉਹਨਾਂ ਦਾ ਪਿੰਡ ਮੱਲਾਂਵਾਲਾ ਜੀ, ਮੱਲਾਂਵਾਲਾ ਉਹਨਾਂ ਦਾ ਪਿੰਡ ਹੈ, ਪਰ ਅੱਜ ਕੱਲ੍ਹ ਉਹ ਮਾਨਸਾ ਸਾਈਡ ਰਹਿ ਰਹੇ ਨੇ। ਉਹਨਾਂ ਦੀ ਇੰਟਰਵਿਊ ਮੈਂ ਕਰਕੇ ਪਾਈ ਹੋਈ ਹੈ, ਉਹ ਵੀ ਉਹਨਾਂ ਨੇ ਵੀ ਇਸੇ ਤਰ੍ਹਾਂ ਦੱਸਿਆ ਵੀ ਮੇਰੇ ਬਹੁਤ ਨਜ਼ਦੀਕੀ ਦੋਸਤ ਸੀ ਜਿਨ੍ਹਾਂ ਨੇ ਕਿ ਲਾਸਟ ਫੋਟੋਆਂ ਖਿੱਚੀਆਂ ਹੋਈਆਂ ਨੇ, ਅੱਜ ਇਹਨਾਂ ਨੇ ਮੂੰਹੋਂ ਵੀ ਇਹ ਗੱਲ ਸੁਣੀ। ਅੱਛਾ ਜੀ। ਫਿਰ ਉਹ ਬਲਜਿੰਦਰ ਜੀ ਦਾ ਮੈਨੂੰ ਫੋਨ ਉਸ ਟਾਈਮ ਮੈਨੂੰ ਮਿਲੇ ਆ ਗਏ ਰਾਤ ਨੂੰ, ਮੈਨੂੰ ਕਹਿੰਦੇ ਵੀ ਵਿੱਕੀ ਭਾਜੀ ਆਪਾਂ ਸਵੇਰੇ ਜਾਣਾ, ਮੈਨੂੰ ਵਿੱਕੀ ਭਾਜੀ ਕਰਕੇ ਬੁਲਾਉਂਦੇ ਸੀ, ਉਹਦਾ ਵਿੱਕੀ ਸਟੂਡੀਓ ਕਰਕੇ ਵਿੱਕੀ ਭਾਜੀ ਉਹਨਾਂ ਭਾਜੀ ਆਪਾਂ ਸਵੇਰੇ ਲੁਧਿਆਣੇ ਜਾਣਾ, ਮੈਂ ਪਹਿਲਾਂ ਹੀ ਤਿਆਰ ਸੀ। ਅਸੀਂ ਸਵੇਰੇ ਪਹਿਲੀ ਬੱਸ ਰੋਡਵੇਜ ਦੀ ਫੜੀ ਤਾਂ ਅਸੀਂ ਲੁਧਿਆਣੇ ਪਹੁੰਚ ਗਏ, ਠੀਕ ਹੈ, ਅਸੀਂ 9 ਵਜੇ ਲੁਧਿਆਣੇ ਪਹੁੰਚ ਗਏ ਅਤੇ ਪਰ ਅਸੀਂ ਉੱਥੇ ਜਾ ਕੇ ਉਹਦੇ ਚਮਕੀਲੇ ਦੇ ਦੁਗਰੀ ਪਿੰਡ ਹੀ ਜਾ ਕੇ ਉੱਥੇ ਬੈਠੇ ਰਹੇ, ਠੀਕ ਹੈ, ਅਤੇ ਉਹ ਸਾਰਾ ਦਿਨ ਵੇਟ ਕਰਨ ਤੋਂ ਬਾਅਦ ਤਕਰੀਬਨ 3 ਤੋਂ 4 ਵਜੇ ਤਕਰੀਬਨ ਡੈੱਡ ਬੋਡੀਆਂ ਉੱਥੇ ਪਹੁੰਚੀਆਂ ਸੀ, ਠੀਕ ਹੈ ਜੀ, ਚਮਕੀਲਾ ਜੀ, ਅਮਰਜੋਤ ਜੀ, ਹਰਜੀਤ ਗਿੱਲ ਜੀ, ਜਿਹੜੇ ਉਹਨਾਂ ਦੇ ਹਰਮੋਨੀਅਮ ਮਾਸਟਰ ਸੀ ਜੀ। ਤੇ ਇਹ ਦੱਸਦੇ ਨੇ ਵੀ ਫੋਰ ਵੀਲਰ ਚੋਂ ਥੱਲੇ ਦੁਗਰੀ ਤੱਕ ਸਿਰਫ ਉਹਨਾਂ ਘਰ ਦੇ ਕੋਲੋਂ ਗੇੜੇ ਕਢਾਏ, ਸਿਰਫ ਉਹਨਾਂ ਦੇ ਘਰ ਦੇ ਕੋਲ ਗੱਡੀ ਖਿਲਾਰ ਕੇ ਉਸ ਤੋਂ ਬਾਅਦ ਸ਼ਮਸ਼ਾਨ ਘਾਟ ਲੈ ਗਏ ਸੀ ਸਿੱਧੇ, ਠੀਕ ਹੈ ਜੀ, ਕਿਉਂਕਿ ਹਾਲਾਤ ਇੰਨੇ ਵਧੀਆ ਨਹੀਂ ਸੀ, ਕਿਉਂਕਿ ਚਮਕੀਲੇ ਜਦੋਂ ਪਿੱਛੇ ਸਿਰ ਦੇ ਹੱਥ ਪਾਉਂਦੇ ਨੇ ਸੱਤ ਵਿੱਚ ਵੜ ਜਾਂਦਾ ਸੀ। ਅੱਛਾ, ਜਿਹੜਾ ਪਿੱਛੇ ਤੋਂ ਬ੍ਰਸ਼ ਮਾਰਿਆ ਹੋਇਆ ਸੀ। ਹਾਂ, ਬ੍ਰਸ਼ ਅੱਗੋਂ ਵੱਜਿਆ ਸੀ, ਪਿੱਛੇ ਖੁੱਲ੍ਹ ਜਾਂਦਾ ਨਾ ਸਾਰਾ। ਅੱਛਾ ਅੱਛਾ, ਬ੍ਰਸ਼ ਅੱਗੋਂ ਵੱਜਿਆ ਹੋਇਆ ਸੀ ਚਮਕੀਲਾ ਜੀ ਦੇ, ਖੁੱਲ੍ਹਿਆ ਹੋਇਆ ਪਿੱਛੋਂ ਸੀ, ਹੱਥ ਵਿੱਚ ਵੜ ਜਾਂਦਾ ਸੀ, ਇਸ ਕਰਕੇ ਹਾਲਾਤ ਨਹੀਂ ਸੀ ਅੱਗੇ ਘਰੇ ਲਾ ਕੇ ਉਹਨਾਂ ਨੂੰ ਦੁਬਾਰਾ ਕੁਛ ਕਰਨ ਦੇ। ਅੱਛਾ ਜੀ, ਚਮਕੀਲਾ ਜੀ ਦੇ ਮਤਲਬ ਬ੍ਰਸ਼ ਵਿੱਚ ਲੱਗ ਕੇ ਵੱਜਿਆ ਹੋਇਆ ਸੀ। ਹਾਂ, ਉਹ ਦੱਸਦੇ ਵੀ ਹੱਥ ਵਿੱਚ ਜਦੋਂ ਪਾਉਂਦੇ ਨੇ ਵਿੱਚ ਵੜ ਜਾਂਦੇ, ਹਾਲਾਤ ਇਹ ਮਾੜੇ ਸੀ, ਹਾਲਾਤ ਇੰਨੇ ਮਾੜੇ ਸੀ। ਹਾਂ, ਕਿਉਂਕਿ ਬੋੜੀ ਜਦੋਂ ਅੱਗੇ ਬ੍ਰਸ਼ ਜਦੋਂ ਅੱਗੇ ਵੱਜਿਆ ਤਾਂ ਪਿੱਛੇ ਸਿਰ ਖੁੱਲ੍ਹਿਆ ਹੋਇਆ ਸੀ ਚਮਕੀਲਾ ਜੀ ਦਾ, ਅਮਰਜੋਤ ਜੀ ਦੇ ਵੀ ਬਲੱਡ ਨਿਕਲ ਆਇਆ ਸੀ ਮਤਲਬ। ਹਾਂ, ਉਹਦੇ ਪੁੜਪੜੇ 'ਚ ਗੋਲੀ ਵੱਜੀ ਸੀ, ਅਮਰਜੋਤ ਦੇ ਪੁੜਪੜੇ 'ਚ। ਹਾਂ, ਅਤੇ ਜਿਹੜੇ ਹਰਜੀਤ ਗਿੱਲ ਸੀ ਉਹਦੇ ਮੂੰਹ 'ਚ ਵਿੱਚ ਗੋਲੀ ਵੱਜੀ ਸੀ, ਹਰਜੀਤ ਗਿੱਲ ਦੇ ਮੂੰਹ 'ਚ ਗੋਲੀ ਵੱਜੀ ਹੋਈ ਸੀ। ਇਹ ਅੱਜ ਗੱਲ ਕਲੀਅਰ ਹੋ ਗਈ, ਕਿਉਂਕਿ ਇਹਨਾਂ ਨੇ ਹਾਲਾਤ ਦੇਖੇ ਹੋਏ ਨੇ ਵੀ, ਕਿਉਂਕਿ ਕੋਈ ਕੁਛ ਕਹਿ ਰਿਹਾ ਸੀ, ਕੋਈ ਕੁਛ ਕਹਿ ਰਿਹਾ ਸੀਗਾ, ਜਿਹੜੇ ਬੰਦੇ ਨੇ ਅੱਖੀਂ ਦੇਖਿਆ ਹੋਵੇ ਉਹ ਗੱਲਾਂ ਸੱਚ ਹੁੰਦੀਆਂ ਨੇ।
ਇਹਨੇ ਜਿਸ ਤਰ੍ਹਾਂ ਦੱਸ ਰਹੇ ਨੇ ਵੀ ਅਮਰ ਸਿੰਘ ਚਮਕੀਲਾ ਜੀ ਦਾ ਸਿਰ ਪਿੱਛੇ ਬਿਲਕੁਲ ਖੁੱਲ੍ਹਿਆ ਹੋਇਆ ਸੀ, ਅਮਰਜੋਤ ਜੀ ਸਾਈਡ ਤੋਂ ਗੋਲੀ ਵੱਜੀ ਹੋਈ ਸੀਗੀ, ਔਰ ਜਿਹੜਾ ਹਰਜੀਤ ਗਿੱਲ ਸੀ ਉਹਦੇ ਮੂੰਹ ਦੇ ਵਿੱਚ ਗੋਲੀ ਵੱਜੀ ਹੋਈ ਸੀ। ਇਹ ਗੱਲਾਂ 'ਚ ਕਲੀਅਰ ਹੋ ਗਈਆਂ, ਕਿਉਂਕਿ ਜਿਸ ਬੰਦੇ ਨੇ ਦੇਖਿਆ ਹੋਵੇ ਉਹ ਬਿਲਕੁਲ ਸੱਚ ਦੱਸਦਾ ਹੁੰਦਾ। ਅੱਛਾ ਵਿੱਕੀ ਭਾਅ ਜੀ, ਮੈਂ ਕਹੂੰਗਾ ਤੁਹਾਨੂੰ ਰਣਜੀਤ ਗਿੱਲ ਜੀ, ਵੀ ਉਸ ਵੇਲੇ ਫਿਰ ਕੀ ਹੋਇਆ, ਕਿਹੜੇ ਕਿਹੜੇ ਕਲਾਕਾਰ ਆਏ ਉਸ ਟਾਈਮ? ਛਿੰਦਾ ਜੀ ਦੇ ਸਾਥ ਸੀ, ਉਹ ਵੀ ਸੀ ਉੱਥੇ, ਲੱਤ ਟੁੱਟੀ ਹੋਈ ਸੀ, ਉਹ ਆਪਣੀ ਗੱਡੀ ਦੇ ਵਿੱਚ ਬੈਠੇ, ਪਲਸਤਰ ਲੱਗਾ ਹੋਇਆ ਸੀ, ਗੱਡੀ 'ਚ ਬੈਠੇ ਰਹੇ, ਉਹ ਗੱਡੀ 'ਚ ਬੈਠੇ ਰਹੇ। ਤੇ ਸਦੀਕ ਸੀ, ਰਣਜੀਤ ਕੌਰ ਸੀ ਜੀ, ਤੇ ਆਪਣੇ ਮਾਨਕ ਸਾਹਿਬ ਸੀ, ਕਾਫੀ ਕਲਾਕਾਰ ਸੀ, ਯਾਨੀ ਕਿ ਬਾਕੀ ਮੈਂ ਪਤਾ ਨਹੀਂ। ਹਾਂ, ਪਾਰਸੀ ਰਣਜੀਤ ਕੌਰ ਨੂੰ ਭੱਬਾ ਮਾਰਦੇ ਜ਼ਰੂਰ ਦੇਖਿਆ ਉੱਥੇ। ਇਹ ਗੱਲ ਕਲੀਅਰ ਹੈ, ਦੇਖੋ ਵੀ ਇਹ ਕਹਿੰਦੇ ਰਣਜੀਤ ਕੌਰ ਨੂੰ ਮੈਂ ਭੱਬਾ ਮਾਰਦੇ ਹੋਏ ਰੋਂਦੇ ਹੋਏ ਸੁਣਿਆ ਉਸ ਵੇਲੇ। ਬਿਲਕੁਲ ਦੇਖਿਆ, ਦੇਖੀ ਦੇਖਿਆ ਮੈਂ, ਰਣਜੀਤ ਕੌਰ ਬਹੁਤ ਜ਼ਿਆਦਾ ਰੋਈ, ਥੋੜਾ ਨੀ ਬਹੁਤ ਜ਼ਿਆਦਾ ਰੋਈ ਉਸ ਟਾਈਮ। ਹੋਰ ਕਿਸੇ ਕਲਾਕਾਰ ਨੇ ਕੋਈ ਇਸ ਮਹਾਨ ਜੋੜੀ ਬਾਰੇ ਕੋਈ ਵਿਊ ਦਿੱਤਾ ਆਪਦਾ? ਕੋਈ ਸਦੀਕ ਤਾਂ ਕੋਈ ਗੱਲ ਨੀ ਕੀਤੀ, ਮਾਨ ਸਾਹਿਬ ਨੇ ਗੱਲਾਂ ਕੀਤੀਆਂ ਨੇ। ਸਦੀਕ ਲੋਕਾਂ ਦੇ ਲੋਹੇ ਬਹੁਤ ਏਦਾਂ ਬੁੱਕਲ ਮਾਰੀ ਹੋਈ ਸੀ, ਇਹਨੂੰ ਕੋਈ ਪਛਾਣ ਨਹੀਂ ਸਕਦਾ। ਹੁਣ ਵੀ ਫੋਟੋ ਤੁਹਾਡੇ ਪਈਆਂ, ਤੁਸੀਂ ਦੇਖੋਗੇ, ਤੁਸੀਂ ਵੀ ਛੇਤੀ ਪਛਾਣ ਸਕਣਗੇ ਸਦੀਕ ਸਾਹਿਬ, ਇੰਨਾ ਉਹਨੇ ਆਪਦਾ ਚਿਹਰਾ ਲਗਾਇਆ ਹੋਇਆ ਸੀ ਉਸ ਟਾਈਮ, ਕਿਉਂਕਿ ਮਾਹੌਲ ਹੀ ਇੰਨਾ ਡਰਿਆ ਹੋਇਆ, ਮਾਹੌਲ ਇੰਨਾ ਡਰਿਆ ਸੀ। ਇੱਥੋਂ ਤੱਕ ਦੇਖ ਲਓ ਵੀ ਦੂਰਦਰਸ਼ਨ ਵਾਲੇ ਵੀ ਜਦੋਂ ਲਾਂਬੂ ਲੱਗ ਚੁੱਕਾ ਸੀ ਉਸ ਤੋਂ ਬਾਅਦ ਪਹੁੰਚੇ ਸੀ, ਪ੍ਰੈਸ ਵਾਲਾ ਤਾਂ ਮੌਕੇ 'ਤੇ ਕੋਈ ਆਇਆ ਨਹੀਂ ਸੀ, ਦੂਰਦਰਸ਼ਨ ਉਸ ਤੋਂ ਬਾਅਦ ਆਏ ਸੀ। ਇਹ ਪ੍ਰੈਸ ਵਾਲਿਆਂ ਨੇ ਦੇਖੋ ਉਸ ਵੇਲੇ ਦੇ ਹਾਲਾਤ ਕੀ ਸੀ, ਵੀ ਇੱਕ ਇਹ ਇਨਸਾਨ ਸੀ ਜਿਹੜਾ ਕਿ ਐਡੀ ਦੂਰੋਂ ਚੱਲ ਕੇ, ਮੱਲਾ ਵਾਲਾ ਤੋਂ ਚੱਲ ਕੇ ਉੱਥੇ ਲੁਧਿਆਣੇ ਪਹੁੰਚਿਆ, ਉਸ ਹਾਲਾਤਾਂ ਦੇ ਵਿੱਚ ਉਸ ਫੋਟੋਆਂ ਨੂੰ ਖਿੱਚਣ ਦੇ ਲਈ ਦਿਲੋਂ ਪਿਆਰ ਕਰਕੇ, ਔਰ ਇੱਕ ਪ੍ਰੈਸ ਵਾਲੇ ਜਿਹੜੇ ਕਿ ਉਸ ਵੇਲੇ ਜਾਂ ਦੂਰਦਰਸ਼ਨ ਵਾਲੇ ਉਹ ਉਸ ਵੇਲੇ ਵੀ ਨਹੀਂ ਪਹੁੰਚੇ ਜਿਸ ਵੇਲੇ ਕਿ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਉਹ ਮਹਾਨ ਰੂਹ, ਉਹ ਸੁਪਰ ਸਟਾਰ ਉਸ ਵੇਲੇ ਦਾ ਜਿਹਦੇ ਕੋਲ ਕਿ ਇੱਕ ਵੀ ਦਿਨ ਵਿਹਲਾ ਨਹੀਂ ਸੀ ਹੁੰਦਾ, ਦਿਨ ਦੇ ਤਿੰਨ ਤਿੰਨ ਪ੍ਰੋਗਰਾਮ ਬੁੱਕ ਹੁੰਦੇ ਸੀ, ਪਰ ਉਸਦੇ ਲਈ ਵੀ ਇਹਨਾਂ ਲੋਕਾਂ ਕੋਲ ਟਾਈਮ ਨਹੀਂ ਸੀ। ਇੱਕ ਬਹੁਤ ਹੀ ਜਾਣੀ ਮੈਂ ਇਹ ਗੱਲ ਕਹੂੰਗਾ ਵੀ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਇਨਸਾਫ ਹੋਣਾ ਚਾਹੀਦਾ, ਕਲਾਕਾਰ ਤਾਂ ਕਲਾਕਾਰ ਸੀ ਔਰ ਉਹ ਵੀ ਉਸ ਵੇਲੇ ਦਾ ਸੁਪਰ ਸਟਾਰ। ਅੱਛਾ ਜੀ, ਮਾਨਕ ਸਾਹਿਬ ਨੇ ਕੀ ਕਿਹਾ? ਮਾਨ ਸਾਹਿਬ ਨੇ ਉਸ ਟਾਈਮ ਇਹ ਗੱਲ ਕਹੀ ਵੀ ਦੇਖੋ ਵੀ ਸਾਡੀਆਂ ਕੈਸਟਾਂ ਵੀ ਆਉਂਦੀਆਂ ਨੇ, ਸਾਡੀ ਕੈਸਟ ਜੇ 10 ਗਾਣੇ ਆਉਂਦੇ ਤਾਂ ਸਾਡੇ 2-4 ਜਿਹੜੇ ਪੂਰੇ ਹਿੱਟ ਹੁੰਦੇ, ਬਾਕੀ ਨੋਰਮਲ ਜੇ ਆਮ ਚੱਲ ਜਾਂਦੇ ਆ। ਪਰ ਚਮਕੀਲਾ ਸਾਹਿਬ ਦੀ ਕੈਸਟ ਜੇ ਧਾਰਮਿਕ 10 ਗਾਣੇ ਆਏ ਤਾਂ 10 ਦੇ 10 ਹਿੱਟ ਆਏ, ਜੇ ਦੂਜੀ ਕੈਸਟ ਕੋਈ ਵੀ ਆਈ 10 ਗਾਣੇ ਆਏ ਤਾਂ 10 ਦੇ 10 ਹੀ ਹਿੱਟ ਹੋਏ। ਦਰਸ਼ਕਾਂ ਨੇ, ਲੋਕਾਂ ਨੇ, ਪ੍ਰਸ਼ੰਸਕਾਂ ਨੇ ਇੰਨਾ ਪਸੰਦ ਕਰਦੇ ਸੀ ਇਹਨਾਂ ਵੀ ਅਸੀਂ ਉਹਦੇ ਮੁਕਾਬਲੇ ਬਹੁਤ ਪਿੱਛੇ ਰਹਿ ਗਏ ਸੀ। ਇਹ ਇੱਕ ਉਸ ਵੇਲੇ ਦਾ ਜਿਸ ਤਰ੍ਹਾਂ ਕਹਿ ਦਈਏ ਵੀ ਚਮਕੀਲਾ ਦਾ ਬਹੁਤ ਸਮੇਂ ਤੋਂ ਬਾਅਦ ਇਸ ਲਾਈਨ ਦੇ ਵਿੱਚ ਆਇਆ, ਜਿਵੇਂ ਭਾਅ ਜੀ ਦੱਸ ਰਹੇ ਨੇ ਕੁਲਦੀਪ ਮਾਨਕ ਸਾਹਿਬ ਤਾਂ ਉਸਤਾਦ ਲੋਕ ਸੀਗੇ, ਇਹ ਤਾਂ ਬਹੁਤ ਪਹਿਲਾਂ ਦੇ ਲਾਈਨ ਸੀ, ਪਰ ਉਹਨਾਂ ਦੇ ਮੂੰਹੋਂ ਵੀ ਅਗਰ ਇਹ ਗੱਲ ਨਿਕਲ ਰਹੀ ਆ ਤਾਂ ਇਹਦਾ ਮਤਲਬ ਇਹ ਗੱਲਾਂ ਬਹੁਤ ਸੱਚੀਆਂ ਨੇ ਵੀ ਉਹ ਵਾਕਈ ਆਪਦੇ ਸਮੇਂ ਦੀ, ਚਾਹੇ ਥੋੜ੍ਹੇ ਸਮੇਂ ਲਈ ਆਈ ਸੀ, ਚਾਹੇ ਉਹਨਾਂ ਨੇ 6 ਸਾਲ ਹੀ ਉਹਨਾਂ ਨੇ ਇਸ ਲਾਈਨ ਦੇ ਵਿੱਚ ਰਹੇ, ਪਰ ਉਹ ਵਾਕਈ ਸੁਪਰ ਸਟਾਰ ਸੀ, ਕਿਉਂਕਿ ਅਗਰ ਕੁਲਦੀਪ ਮਾਨਕ ਇਹ ਗੱਲ ਕਹਿ ਸਕਦਾ ਵੀ ਉਹਨੇ ਤਾਂ ਸਾਰੀ ਦੀ ਸਾਰੀ ਕਸਟ ਹਿੱਟ ਜਾ ਰਹੀ ਸੀ, ਤਾਂ ਇਹ ਗੱਲਾਂ ਸੱਚਾਈ ਹੈ, ਇਹ 'ਚ ਕੋਈ ਦੁਰਾਏ ਪਰ ਨਹੀਂ। ਅੱਛਾ ਜੀ, ਉਸ ਤੋਂ ਬਾਅਦ ਜੀ? ਉਸ ਤੋਂ ਬਾਅਦ ਸੰਸਕਾਰ ਹੋ ਗਿਆ, ਸੰਸਕਾਰ ਤੋਂ ਬਾਅਦ ਅਸੀਂ ਫਿਰ ਵਾਪਸ ਆ ਗਏ ਸੀ। ਸੰਸਕਾਰ ਦੇ ਵੇਲੇ ਜੀ ਅਮਰ ਸਿੰਘ ਚਮਕੀਲੇ ਦੇ ਪਰਿਵਾਰ ਦੇ ਵਿੱਚੋਂ ਕੌਣ ਕੌਣ ਆਇਆ? ਉਹ ਗੁਰਮੇਲ ਕੌਰ ਸੀ, ਉਹਨਾਂ ਦੇ ਮਿਸੇ ਸੀ ਜਿਹੜੇ, ਤੇ ਇਹਦਾ ਚਮਕੀਲੇ ਦਾ ਛੋਟਾ ਭਰਾ ਸੀ, ਇਹ ਗੱਡੀ ਦੇ ਵਿੱਚ ਤਾਰੀ ਗੱਡੀ ਦੇ ਵਿੱਚ ਬੈਠਾ ਹੋਇਆ ਸੀ ਡੰਡਬੈਡੀਆਂ ਦੇ ਕੋਲ, ਤੇ ਅਮਰਜੋਤ ਦੇ ਪਿਤਾ ਸੀ, ਉਹਦੇ ਮਦਰ ਸੀ ਜੀ,
ਗਿਆਨੀ ਗੁਰਬਚਨ ਸਿੰਘ ਗਿਆਨੀ ਗੁਰ ਮੈਂ ਉਸ ਟਾਈਮ ਜੇ ਦੱਸਿਆ ਵੀ ਆ ਨੇ ਅੱਛਾ ਜੀ ਮੈਂ ਤਾਂ ਪੁਰਾਣਾ ਨਹੀਂ ਜਾਣਦਾ ਸੀ ਠੀਕ ਆ ਠੀਕ ਆ ਤੇ ਯਾਨੀ ਦੋਨਾਂ ਪਰਿਵਾਰਾਂ ਦੀਆਂ ਦੋਨਾਂ ਪੂਰੀਆਂ ਫੈਮਿਲੀਆਂ ਉੱਥੇ ਮੌਜੂਦ ਸੀ ਉਸ ਵੇਲੇ ਉੱਥੇ ਮੌਜੂਦ ਸੀਗੀਆਂ ਜੀ ਠੀਕ ਆ ਜੀ ਯਾਨੀ ਗੁਰਮੇਲ ਕੌਰ ਵੀ ਉੱਥੇ ਸੀ ਬਿਲਕੁਲ ਗੁਰਮੇਲ ਕੌਰ ਰਣਜੀਤ ਕੌਰ ਦੇ ਨਾਲ ਹੀ ਰਹੀ ਹੈ ਅੱਛਾ ਜੀ ਤੇ ਉਹਨਾਂ ਦਾ ਅਮਰਜੋਤ ਦੇ ਮਾਤਾ ਪਿਤਾ ਵੀ ਤਕਰੀਬਨ ਨਾਲ ਹੀ ਰਹੇ ਉੱਥੇ ਅਮਰ ਸਿੰਘ ਚਮਕੀਲਾ ਜੀ ਦੇ ਪਰਿਵਾਰ ਦੇ ਵਿੱਚੋਂ ਅਮਰ ਸਿੰਘ ਚਮਕੀਲਾ ਜੀ ਦਾ ਪਿਤਾ ਉਹ ਸੀਗਾ ਉਸ ਵੇਲੇ ਯਾਨੀ ਮੈਨੂੰ ਇਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ ਅੱਛਾ ਜੀ ਕੋਈ ਹੋਰ ਕੋਈ ਕਲਾਕਾਰ ਕੋਈ ਤੁਹਾਨੂੰ ਲੱਗਿਆ ਵੀ ਬਾਕੀ ਉਸ ਵੇਲੇ ਇੰਨਾ ਦੁਖੀ ਹੈ ਵੀ ਜਿਹਦੇ ਮਨ ਦੇ ਭਾਵ ਪੜ੍ਹ ਸਕਦੇ ਹੈ ਉਹ ਤੁਹਾਨੂੰ ਲੱਗਿਆ ਉਸ ਵੇਲੇ ਉਸ ਟਾਈਮ ਜਿਹੜੇ ਕਲਾਕਾਰ ਚ ਆਏ ਤਾਂ ਰਣਜੀਤ ਕੌਰ ਹੋਈ ਮਾਨ ਸਾਹਿਬ ਹੋਏ ਬਾਕੀ ਇਹਨਾਂ ਦੇ ਜਿਹੜੇ ਕਿੱਕ ਡਾਲੇ ਵਾਲਾ ਸੀ ਚਮ ਚਮਕੀਲਾ ਸੀ ਬਲਜਿੰਦਰ ਸੰਗੀਲਾ ਸੀ ਇੱਕ ਕਲਾਕਾਰ ਸੀ ਛਿਆਂ ਦੇ ਨਕੋਦਰ ਦੇ ਉਹ ਕੀ ਨਾਮ ਮੈਨੂੰ ਉਹ ਸਾਡੇ ਨਾਲ ਹੀ ਆਟੋ ਤੋਂ ਬਹਿ ਕੇ ਵਾਪਸ ਆਏ ਸੰਸਕਾਰ ਤੋਂ ਬਾਅਦ ਉਹ ਵੀ ਬਹੁਤ ਮਨ ਬਹੁਤ ਬੰਦਾ ਵਿਚਾਰੇ ਭਰੇ ਉਹਨੇ ਵੀ ਮੇਰੇ ਤੋਂ ਬਾਅਦ ਫੋਟੋ ਮਾਰ ਦੀ ਵੀ ਸੁਪਰ ਸਟਾਰ ਕਲਾਕਾਰ ਮੈਨੂੰ ਯਾਦ ਨਹੀਂ ਆ ਰਿਹਾ ਨਕੋਦਰ ਸਾਈਡ ਦਾ ਅੱਛਾ ਜੀ ਹਾਂਜੀ ਤੁਹਾਨੂੰ ਵੀ ਮੈਂ ਯਾਦ ਕਰਾ ਗਿਆ ਤੁਸੀਂ ਜਾਣਦਾ ਤੁਹਾਨੂੰ ਹਾਲਾਤ ਇੰਨੇ ਮਾੜੇ ਸੀ ਕੋਈ ਡਰਦਾ ਉੱਥੇ ਜਾਂਦਾ ਨੀ ਸੀ ਲੇਕਿਨ ਮੈਂ ਫਿਰ ਵੀ ਝਿਜਕ ਹੋ ਗਏ ਯਾਨੀ ਕਿ ਮੱਲਾਂ ਨੂੰ ਇਸ ਲਈ ਅਸੀਂ ਸਾਰੀ ਉਮਰ ਤੁਹਾਡੇ ਕਰਜ਼ਦਾਰ ਰਹਾਂਗੇ ਵੀ ਸ਼ਾਇਦ ਨਹੀਂ ਤਾਂ ਅਸੀਂ ਉਹ ਫੋਟੋਆਂ ਸ਼ਾਇਦ ਨਾ ਦੇਖ ਸਕਦੇ ਮੈਂ ਕੀ ਹੋਰ ਬਹੁਤ ਦੁਨੀਆ ਹੈ ਜਿਹੜੀ ਕਿ ਉਹ ਫੋਟੋਆਂ ਬਹੁਤ ਕੀਮਤੀ ਫੋਟੋਆਂ ਨੇ ਲੋਕਾਂ ਦੇ ਲਈ ਸ਼ਾਇਦ ਉਹ ਨਾ ਦੇਖ ਸਕਦੇ ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਪੁੱਛਾਂਗਾ ਵੀ ਤੁਸੀਂ ਆਪਦੇ ਕੋਲੋਂ ਇਹ ਜਿਹੜਾ ਫੋਟੋਆਂ ਦਾ ਸੈੱਟ ਸੀਗਾ ਕਿਹੜਾ ਕਿਵੇਂ ਦੇ ਕੇ ਆਏ ਉਸ ਤੋਂ ਬਾਅਦ ਮੈਂ ਉਸ ਤੋਂ ਬਾਅਦ ਇਹ ਸੈੱਟ ਮੈਂ ਫਰੀਦਕੋਟ ਖੁਰਦ ਗਿਆ ਅਮਰਜੋਤ ਦੇ ਘਰੇ ਡੋਗਰ ਬਸਤੀ ਉੱਥੇ ਦੇ ਕੇ ਉੱਥੇ ਦੇ ਕੇ ਆਇਆ ਉਹਨਾਂ ਦੇ ਮਾਤਾ ਜੀ ਨੂੰ ਘਰੇ ਮਿਲੇ ਮੈਨੂੰ ਫਿਰ ਮੈਂ ਸਵਰਨਦੀਪ ਸਵੀਆ ਜੀ ਨੂੰ ਦੇ ਕੇ ਆਇਆ ਫਿਰ ਮੈਂ ਜਗਦੇਵ ਸਿੰਘ ਜੱਸੋਵਾਲ ਸਾਹਿਬ ਦੇ ਉੱਥੇ ਕੁਲਦੀਪ ਪਾਸਰਨ ਨੂੰ ਦੇ ਕੇ ਆਇਆ ਠੀਕ ਆ ਹਾਂਜੀ ਉਹਨਾਂ ਘਰ ਰਹਿੰਦੇ ਸੀ ਹਾਂ ਚਮ ਚਮੀਲਾ ਜੀ ਨੂੰ ਦੇ ਕੇ ਆਇਆ ਕਿੱਕਰ ਡਾਲਿਆਂ ਨੂੰ ਦੇ ਕੇ ਆਇਆ ਠੀਕ ਹੈ ਜੀ ਅਤੇ ਇਹਨਾਂ ਦੀ ਇੱਕ ਸਿਸਟਰ ਉੱਥੇ ਫਲੈਟਾਂ 'ਚ ਰਹਿੰਦੇ ਆ ਆਪਣੇ ਦੁਗਰੀ ਹਾਂ ਉਹਨਾਂ ਨੂੰ ਵੀ ਦੇ ਕੇ ਆਇਆ ਠੀਕ ਹੈ ਜੀ ਯਾਨੀ ਤੁਸੀਂ ਆਪਦੇ ਕੋਲ ਮੈਂ ਖੁਦ ਆਪ ਜਾ ਕੇ ਬੰਦਾ ਟਾਈਮ ਖਰਾ ਕੇ ਉਸ ਟਾਈਮ ਦੇਖ ਲਓ ਕਿੰਨਾ ਸਕੂਟਰ ਮੋਟਰਸਾਈਕਲ ਕੋਈ ਜੋ ਨਹੀਂ ਆਟੋ 'ਤੇ ਜਾਣਾ ਬੱਸ 'ਤੇ ਜਾਣਾ ਬਿਲਕੁਲ ਸਭ ਨੂੰ ਯਾਨੀ ਕਿ ਮੈਨੂੰ ਮਾਣ ਦਾ ਸੀ ਵੀ ਮੈਂ ਜਿਹੜੀ ਇੱਕ ਯਾਦਗਾਰ ਖਿੱਚੀ ਚੀਜ਼ ਦਿੱਤੀ ਉਹਨਾਂ ਪਹੁੰਚਦੀ ਕਰਾਂ ਔਰ ਜਿਹੜਾ ਤੁਹਾਡਾ ਅੱਜ ਚਿਹਰਾ ਹੈ ਕਿਉਂਕਿ ਇੰਨੇ ਸਾਲਾਂ ਦੇ ਵਿੱਚ ਤਾਂ ਬਹੁਤ ਕੁਝ ਬਦਲ ਜਾਂਦਾ ਹੈ ਤੁਸੀਂ ਉਸ ਵੇਲੇ ਵੀ ਬਿਨਾਂ ਪੱਗ ਤੋਂ ਸੀ ਜਾਂ ਪੱਗ ਬੰਨ੍ਹ ਨਹੀਂ ਮੈਂ ਉਸ ਦਿਨ ਸਰਦਾਰ ਸੀ ਪੱਗ ਬੰਨ੍ਹਦਾ ਸੀ ਉਹ ਵੀ ਤੁਹਾਨੂੰ ਮੈਂ ਆਪਦੀ ਸਨੈਪ ਦੇਵਾਂਗਾ ਦਿਖਾਵਾਂਗਾ ਉਹ ਸਨੈਪ ਇਹਨਾਂ ਨੇ ਸਾਨੂੰ ਦੇਣੀ ਹੈ ਔਰ ਉਹ ਸਨੈਪ ਤੁਹਾਨੂੰ ਅਸੀਂ ਦਿਖਾਵਾਂਗੇ ਉਸ ਵੇਲੇ ਜਦੋਂ ਇਹ ਫੋਟੋ ਖਿੱਚਣ ਗਏ ਐਡੀ ਦੂਰੋਂ ਤਾਂ ਉਸ ਵੇਲੇ ਇਹਨਾਂ ਦਾ ਕੀ ਹੁਲੀਅਤ ਸੀ ਔਰ ਅੱਜ ਕੀ ਹੈ ਪਰ ਮੈਂ ਇੱਕ ਵਾਰ ਫਿਰ ਲੱਖ ਲੱਖ ਸ਼ੁਕਰ ਕਰਦਾ ਇਹਨਾਂ ਦਾ ਵੀ ਸਾਨੂੰ ਇਹਨਾਂ ਨੇ ਉਸ ਚੀਜ਼ ਦੇ ਉਸ ਫੋਟੋਆਂ ਦੇ ਦਰਸ਼ਨ ਕਰਵਾਏ ਜਿਹਨਾਂ ਦੇ ਜੇ ਅਗਰ ਇਹ ਨਾ ਕਰਦੇ ਕੋਸ਼ਿਸ਼ ਤਾਂ ਅਸੀਂ ਬਾਂਝੇ ਰਹਿ ਜਾਂਦੇ ਮੈਂ ਇਸ ਪਰਿਵਾਰ ਦਾ ਪਿਆਰਾ ਸਿੰਘ ਦੇ ਪਰਿਵਾਰ ਦਾ ਹਮ ਸਾਰੇ ਚਮਕੀਲਾ ਜੀ ਦੇ ਚੋਣ ਵਰਨੀਓ ਸਾਰੀ ਉਮਰ ਰਿਣੀ ਰਹਾਂਗਾ ਵੀ ਇਹਨਾਂ ਨੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਇਹ ਮੇਰੇ ਵੀਰ ਦਾ ਰਣਜੀਤ ਸਿੰਘ ਦਾ ਜੱਦੀ ਘਰ ਹੈ ਇਹ ਸਾਰਾ ਜਿਹੜਾ ਮੈਂ ਦਿਖਾ ਰਿਹਾ ਇਹਨਾਂ ਦਾ ਜੱਦੀ ਘਰ ਹੈ ਮੇਰੇ ਵੀਰ ਦਾ ਰਣਜੀਤ ਸਿੰਘ ਜੀ ਦਾ ਪਿਆਰਾ ਸਿੰਘ ਜੀ ਇਸ ਘਰ ਦੇ ਵਿੱਚ ਰਹਿੰਦੇ ਨੇ ਅਤੇ ਜਿਹੜਾ ਤੁਸੀਂ ਦੇਖ ਰਹੇ ਹੋ ਇਹਨਾਂ ਦਾ ਜੱਦੀ ਘਰ ਹੈ ਇੱਥੋਂ ਇਸ ਪਿੰਡ 'ਚੋਂ ਉੱਠ ਕੇ ਲੁਧਿਆਣੇ ਜਾਣਾ ਇੱਕ ਬਹੁਤ ਵੱਡੀ ਗੱਲ ਹੈ ਬਾਏ ਮੈਂ ਇਹਨਾਂ ਨੂੰ ਇਸ ਗੱਲੋਂ ਬਹੁਤ ਜ਼ਿਆਦਾ ਇੱਜ਼ਤ ਕਰਦਾ ਦਿਲੋਂ ਇੱਜ਼ਤ ਕਰਦਾ ਚਮਕੀਲਾ ਜੀ ਨੂੰ ਚਾਹੁਣ ਵਾਲੇ ਅਮਰਜੋਤ ਨੂੰ ਚਾਹੁਣ ਵਾਲੇ ਹਜ਼ਾਰਾਂ ਕਿ ਲੱਖਾਂ ਉਹ ਲੋਕ ਵੀ ਨੇ ਜਿਹੜੇ ਕਿ ਇਹਨਾਂ ਦੇ ਇਸ ਗੱਲੋਂ
ਸਾਰੀ ਉਮਰ ਇੱਜ਼ਤ ਕਰਦੇ ਰਹਿਣਗੇ ਵੀ ਅਸੀਂ ਇਨਸਾਨ ਤੋਂ ਬਿਨਾਂ ਉਹ ਪਲ ਅਧੂਰੇ ਰਹਿ ਜਾਣਾ ਸੀ ਜੋ ਅਸੀਂ ਹੁਣ ਦੇਖ ਰਹੇ ਹਾਂ, ਕਿਉਂਕਿ ਉਹ ਫੋਟੋਆਂ ਦੱਸ ਰਹੀਆਂ ਨੇ ਵਾਕਈ ਉਹਨਾਂ ਦੇ ਵਿੱਚ ਬਰਸ਼ ਵੱਜੇ ਹੋਏ ਨੇ, ਨਹੀਂ ਤਾਂ ਮਹਾਨ ਜੋੜੀ ਅਰਸ਼ਾਂ 'ਤੇ ਬੈਠੀ ਜੋੜੀ ਨੂੰ ਅਸੀਂ ਸ਼ਾਇਦ ਲਾਸਟ ਪਲ ਉਹਨਾਂ ਦੇ ਲਾਸਟ ਸੀਨ ਨਾ ਦੇਖ ਪਾਉਂਦੇ, ਲੰਬ ਲਾਉਂਦੇ ਸੀਨ ਜਿਹੜੇ ਹੈਗੇ, ਜਾਂ ਗੱਡੀ 'ਚ ਪਿਆ ਦੇ ਸੀਨ, ਜਾਂ ਉਹਨਾਂ ਦੇ ਫਾਦਰ ਇਨ ਲਾ ਜੋ ਉਸ ਵੇਲੇ ਰਸਮਾਂ ਨਿਭਾ ਰਹੇ ਨੇ, ਕਲਾਕਾਰ ਟਿਕਟ ਡਾਲੇ ਵਾਲਾ ਬਲਜਿੰਦਰ ਸਿੰਘ ਸੰਗੀਲਾ ਥੱਲੇ ਬੈਠੇ ਨੇ, ਸ਼ਾਇਦ ਇਹ ਗੱਲਾਂ ਅਸੀਂ ਨਾ ਦੇਖ ਪਾਉਂਦੇ ਅਗਰ ਮੇਰਾ ਵੀਰਾ ਰਣਜੀਤ ਨਾ ਹੁੰਦਾ, ਵਿੱਕੀ ਸਟੂਡੀਓ ਮੱਲਾ ਵਾਲਾ ਦਾ ਅਗਰ ਇਹ ਇਨਸਾਨ ਨਾ ਹੁੰਦਾ ਤਾਂ ਅਸੀਂ ਉਹ ਚੀਜ਼ ਨਾ ਦੇਖ ਪਾਉਂਦੇ, ਇਸ ਗੱਲੋਂ ਅਸੀਂ ਹਮੇਸ਼ਾ ਇਹਨਾਂ ਦੇ ਰਿਣੀ ਰਹਾਂਗੇ। ਅੱਛਾ ਭਾਈ ਜੀ, ਜਦੋਂ ਤੁਸੀਂ ਗਏ ਤੁਹਾਡੇ ਮਨ ਦੇ ਵਿੱਚ ਕੋਈ ਡਰ ਨਹੀਂ ਸੀ? ਨਹੀਂ, ਡਰ ਤਾਂ ਦੇਖੋ ਹਾਲਾਤ ਤਾਂ ਮਾੜੇ ਹੈਗੇ ਸੀ ਜੀ, ਪਰ ਆਪਣਾ ਜਿਹੜਾ ਦਿਲੋਂ ਸੀ ਨਾ, ਉਹਨਾਂ ਨੇ ਦਿਲੋਂ ਇੱਕ ਪਿਆਰ ਹਿਰਦੇ ਦੇ ਅੰਦਰ ਵਸਿਆ ਹੋਇਆ ਸੀ ਇਹਨਾਂ ਨਾਲ, ਮੈਨੂੰ ਵੈਸੇ ਬਚਪਨ ਤੋਂ ਹੀ ਕਲਾਕਾਰਾਂ ਨਾਲ ਬਹੁਤ ਪਿਆਰ ਸੀ, ਅਤੇ ਇਸ ਕਰਕੇ ਆਪਾਂ ਨੂੰ ਕੋਈ ਕਿਸੇ ਕਿਸਮ ਦਾ ਟੈਨਸ਼ਨ ਨਹੀਂ, ਆਪਾਂ ਆਰਾਮ ਨਾਲ ਗਏ ਹਾਂ, ਆਰਾਮ ਨਾਲ ਅਤੇ ਸਾਰਾ ਦਿਨ ਬੁਗਰੀ ਬੈਠੇ ਜਾ ਕੇ। ਜਗਦੇਵ ਸਿੰਘ ਜੱਸੋਵਾਲ ਸੀਗੇ ਜੀ, ਹਾਂ, ਕਿਉਂਕਿ ਉਹ ਤਾਂ ਬਾਬਾ ਬੋਧ ਸਿੰਘ ਸੀ, ਹਾਂ ਜੀ, ਉਹਨਾਂ ਦੇ ਕੋਈ ਸ਼ਬਦ ਕੋਈ ਕੋਈ ਗੱਲਾਂ ਕੁਛ ਹੈ ਕੁਛ ਦਿਮਾਗ 'ਚ? ਨਹੀਂ, ਉਸ ਟਾਈਮ ਉਹਨਾਂ ਨੇ ਉਹ ਤਾਂ ਸਾਈਡ 'ਤੇ ਸੀ, ਉਹ ਜ਼ਿਆਦਾ ਸਮਝ ਨਹੀਂ ਸੀ, ਕਿੰਨਾ ਮੈਨੂੰ ਅਜੇ ਉਸ ਟਾਈਮ ਮੈਂ ਜ਼ਿਆਦਾ ਜਾਣਦਾ ਨਹੀਂ ਜਾਣਦਾ ਨਹੀਂ ਕਿਉਂਕਿ ਮੈਂ ਲੁਧਿਆਣੇ ਨਹੀਂ ਸੀ ਰਹਿੰਦਾ, ਹਾਂਜੀ ਹਾਂਜੀ, ਮੈਂ ਇੱਥੇ ਸੀ, ਬਿਲਕੁਲ, ਇਸ ਕਰਕੇ ਮੈਨੂੰ ਉਹਨਾਂ ਨੂੰ ਬਾਰੇ ਪਤਾ ਨਹੀਂ ਸੀ ਵੀ ਇਹ ਕੌਣ ਨੇ ਕੌਣ ਨਹੀਂ ਸੀ, ਅਤੇ ਮੈਂ ਜਿਹੜੇ ਜਿਹੜੇ ਮੇਰੇ ਕੋਲ ਜਾਣ ਤਾਂ ਸਾਹਮਣੇ ਦੱਸੇ, ਮੈਂ ਤਾਂ ਉਹਨਾਂ ਦੀ ਕਲਿੱਕ ਕੀਤੀ ਫੋਟੋ, ਕਲਿੱਕ ਕੀਤੀ, ਹਾਂ, ਪਰ ਇੰਨਾ ਜ਼ਰੂਰ ਪਤਾ ਵੀ ਉਹ ਜਗਦੇਵ ਸਿੰਘ ਜੱਸੋਵਾਲ ਵਗੈਰਾ ਜ਼ਰੂਰ, ਹਾਂ ਆਏ ਜ਼ਰੂਰ ਸੀ, ਹਾਂਜੀ, ਹਾਂ ਇਹ ਸਮਝਾਇਆ ਵੀ ਆਏ ਜ਼ਰੂਰ ਸੀ, ਲੇਕਿਨ ਉਹਨਾਂ ਦੀ ਮੈਂ ਫੋਟੋ ਨਹੀਂ ਕਰ ਸਕਿਆ ਜੀ। ਉੱਥੋਂ ਜਦੋਂ ਤੁਸੀਂ ਫੋਟੋਆਂ ਕਲਿੱਕ ਕਰ ਰਹੀਆਂ, ਉਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੀ ਬਲਬਲੇ ਸੀ, ਕੀ ਵਿਚਾਰ ਸੀ ਵੀ ਉਹਨਾਂ ਦਾ ਜਦੋਂ ਤੁਸੀਂ ਉਹ ਦੇਖ ਲਿਆ? ਸਰ, ਅਸੀਂ ਆਪਾਂ ਅੱਖਾਂ ਸਾਹਮਣੇ ਦੇਖ ਲੈਂਦੇ ਹਾਂ ਵੀ ਯਾਰ ਐਡਾ ਸੁਪਰ ਸਟਾਰ ਸੀ, ਇਸ ਤਰ੍ਹਾਂ ਦਾ ਹੋ ਗਿਆ, ਉਸ ਤੋਂ ਬਾਅਦ ਕੀ ਮਨ 'ਚ ਵਿਚਾਰ ਕੀ ਲੱਗਿਆ? ਬਸ ਦੁੱਖ ਬਹੁਤ ਸੀ ਵੀ ਐਡੀ ਮਹਾਨ ਜੋੜੀ ਜਿਹੜੀ ਦੁਨੀਆਂ ਅਲਵੇ ਦਾ ਕਹਿ ਗਈ, ਪਰ ਇਹ ਆ ਵੀ ਸਾਰੀ ਰਹਿੰਦੀ ਦੁਨੀਆਂ ਤੱਕ ਦੁਨੀਆਂ ਯਾਦ ਕਰੋਗੇ, ਨਹੀਂ ਬਿਲਕੁਲ, ਕਿਉਂਕਿ ਨਹੀਂ ਤਾਂ ਲੋਕ ਇੱਕ ਦੋ ਸਾਲਾਂ ਬਾਅਦ ਵਿਸਾਰ ਦਿੰਦੇ ਨੇ, ਔਰ ਅੱਜ 30-32 ਸਾਲ ਹੋ ਗਏ ਨੇ, ਉਸੇ ਤਰ੍ਹਾਂ ਲੋਕਾਂ ਨੂੰ ਉਹਨਾਂ ਵੱਲੋਂ ਪਿਆਰ ਮਿਲ ਰਿਹਾ, ਇੱਕ ਇਹ ਬਹੁਤ ਵੱਡੀ ਉਹਨਾਂ ਲਈ ਮਾਣ ਵਾਲੀ ਗੱਲ ਹੈ, ਪਰ ਦੂਜੀ ਮਨ ਵਾਲੀ ਗੱਲ ਇਹ ਹੈ ਵੀ ਤੁਸੀਂ ਮਨ ਦੇ ਵਿੱਚ ਹੀ ਇੰਨਾ ਪਿਆਰ ਕਰਦੇ ਸੀ ਵੀ ਇੱਥੋਂ ਚੱਲ ਕੇ, ਨਹੀਂ ਤਾਂ ਬੰਦਾ ਉਸ ਹਾਲਤ ਦੇ ਵਿੱਚ ਤਾਂ ਡਰਦਾ ਵੀ ਨਹੀਂ ਕੋਈ ਜਾਂਦਾ, ਠੀਕ ਹੈ ਨਹੀਂ। ਦੂਜਾ ਨਾਲ ਦੇ ਨਾਲ ਮੈਂ ਬਲਜਿੰਦਰ ਸੰਗੀਲਾ ਜੀ ਦਾ ਵੀ ਧੰਨਵਾਦ ਕਰੂੰਗਾ ਵੀ ਜਿਨ੍ਹਾਂ ਨੇ ਕਿ ਆਪਦੇ ਦੋਸਤ ਨੂੰ ਪ੍ਰੇਰਿਆ, ਅਗਰ ਨਾ ਹੁੰਦਾ ਤਾਂ ਮੈਂ ਵੀ ਸ਼ਾਇਦ ਨਹੀਂ ਜਾਂਦਾ, ਸ਼ਾਇਦ ਨਾ ਜਾਂਦੇ, ਕਿਉਂਕਿ ਇੱਕ ਦੋਸਤ ਦੇ ਪ੍ਰੇਰਨਾ ਕਰਕੇ ਇਸ ਇਨਸਾਨ ਨੇ ਉਸ ਤੋਂ ਉੱਥੇ ਤੱਕ ਪਹੁੰਚ ਕੀਤੀ ਆ। ਅੱਛਾ ਭਾਅ ਜੀ, ਉਸ ਵੇਲੇ ਤੁਸੀਂ ਕਿਸੇ ਪੱਤਰ ਸਟੂਡੀਓ, ਜਿਸ ਤਰ੍ਹਾਂ ਤੁਸੀਂ ਦੱਸਿਆ ਤੁਹਾਡਾ ਸਟੂਡੀਓ ਸੀ ਵਿੱਕੀ ਸਟੂਡੀਓ ਸੀ ਮੱਲਾ ਵਾਲਾ ਵਿੱਚ, ਅਤੇ ਤੁਸੀਂ ਕਿਸੇ ਹੋਰ ਅਖਬਾਰ ਲਈ ਵੀ ਕੰਮ ਕਰਦੇ ਸੀ ਜਾਂ ਇਹੀ ਸੀ ਪਹਿਲਾਂ? ਨਹੀਂ, ਮੇਰਾ ਆਪਦਾ ਘਰੇਲੂ ਆਪਣਾ ਫੋਟੋਗ੍ਰਾਫੀ ਲਾਈਨ ਸੀ, ਫੋਟੋਗ੍ਰਾਫੀ ਲਾਈਨ ਸੀਗੀ ਬਸ। ਅੱਛਾ, ਇਹ ਫੋਟੋਆਂ ਤੁਸੀਂ ਖਿੱਚ ਲਈਆਂ, ਕਿਸੇ ਨੇ ਬਾਅਦ ਚੋਂ ਮੰਗਿਆ ਨਹੀਂ ਕਿਸੇ ਨੇ ਲਾਉਣ ਵਾਸਤੇ ਇਸ ਅਖਬਾਰ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਕੋਈ? ਇਹ ਫੋਟੋ ਸਭ ਤੋਂ ਪਹਿਲਾਂ ਜਿਹੜੇ ਆਪਣੇ ਇੱਥੇ ਆਏ ਸੀ ਦੁਗਰੀ ਪ੍ਰੈਸ ਬੋਟਰ, ਉੱਥੇ ਜਿੰਨੀਆਂ ਅਖਬਾਰਾਂ 'ਚ ਉਦੋਂ ਜਿਹੜੀ ਦੂਜੇ ਦਿਨ ਫੋਟੋ ਛਪੀਆਂ ਮੇਰੀਆਂ ਖਿੱਚੀਆਂ ਹੀ ਛਪੀਆਂ, ਮੈਥੋਂ ਉਹਨਾਂ ਨੇ ਵਾਹ ਫੋਟੋ ਸਟੂਡੀਓ ਸੀ ਬੱਸ ਸਟੈਂਡ 'ਤੇ ਲੱਗ ਗਏ, ਉੱਥੇ ਲੈਬ ਬਿਲਕੁਲ ਹੈਗੀ, ਮੈਂ ਉੱਥੋਂ ਕਢਵਾਈਆਂ, ਇਹ ਮੇਰੇ ਨਾਲ ਹੀ ਆ ਗਏ ਸੀ, ਇਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਨੇ ਫੋਟੋ ਖਿੱਚੀਆਂ, ਇਹਨਾਂ ਨੇ ਉੱਥੋਂ ਫਿਰ ਮੈਂ ਇਹਨਾਂ ਨੈਗੇਟਿਵ ਮੰਗੇ ਮੈਥੋਂ, ਮੈਂ ਨੈਗੇਟਿਵ ਨਹੀਂ ਦਿੱਤੇ, ਮੈਂ ਇਹਨਾਂ ਨੂੰ ਸਨੈਪ ਦਿੱਤੇ ਸੀ, ਠੀਕ ਹੈ ਜੀ, ਖਿੱਚੋ ਸਨੈਪ ਜਿਹੜੇ ਸੀ ਇਹਨਾਂ ਆਪਦੇ ਨਾਂ 'ਤੇ ਸਵੇਰੇ ਲਵਾਏ ਸੀ ਫੋਟੋ, ਜਿੰਨੀਆਂ ਅਖਬਾਰਾਂ 'ਚ ਫੋਟੋ ਲੱਗੀ ਸੀ ਮੇਰੀ ਫੋਟੋ ਲੱਗੀ ਸੀ। ਇਹ ਵੀ ਇੱਕ ਨਵੀਂ ਜਾਣਕਾਰੀ ਹੈ ਵੀ ਜਿੰਨੇ ਵੀ ਉਸ ਵੇਲੇ ਦੇ ਅਖਬਾਰ ਨੇ ਜਿਨ੍ਹਾਂ ਦੇ ਵਿੱਚ ਵੀ ਅਮਰ ਸਿੰਘ ਚਮਕੀਲਾ ਜੀ ਡੈਥ ਵਾਲੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਉਹ ਉਹਨਾਂ ਦੀ ਬਦੌਲਤ ਨਹੀਂ, ਉਹ ਉਹਨਾਂ ਦੀ ਮਤਲਬ ਮੈਂ ਇਹ ਕਹੂੰਗਾ ਵੀ ਉਹਨਾਂ ਦੀ ਉਹ ਸਰਮਾਇਆਦਾਰੀ ਨਹੀਂ, ਇਸ ਇਨਸਾਨ ਦੀ ਬਦੌਲਤ, ਅਗਰ ਇਸ ਇਨਸਾਨ ਨੇ ਖਿੱਚੀਆਂ ਤਾਂ ਉਹ ਫੋਟੋਆਂ ਲੱਗੀਆਂ, ਇਹਨਾਂ ਤੋਂ ਲਈਆਂ। ਵਾਹੋ ਸਟੂਡੀਓ ਅੱਜ ਵੀ
ਜਿਹੜੇ ਮੇਰੇ ਵੀਰ ਲੁਧਿਆਣਾ ਰਹਿੰਦੇ ਨੇ ਉਹ ਅੱਜ ਵੀ ਜਾਣਦੇ ਨੇ ਵਾਹੋ ਸਟੂਡੀਓ ਪ੍ਰੀਤ ਪੈਲਸ ਦੇ ਨਾਲ ਅੱਜ ਵੀ ਹੈਗਾ ਉੱਥੇ ਹੀ ਆ। ਉਸ ਲੈਬ ਦੇ ਵਿੱਚੋਂ ਇਸ ਇਨਸਾਨ ਨੇ ਫੋਟੋਆਂ ਕਢਵਾ ਕੇ ਦਿੱਤੀਆਂ ਔਰ ਦੂਜੇ ਦਿਨ ਉਹ ਸਾਰੇ ਪ੍ਰੈਸਾਂ ਦੇ ਵਿੱਚ ਲੱਗੀਆਂ। ਇਹ ਵੀ ਇੱਕ ਨਵੀਂ ਜਾਣਕਾਰੀ ਹੈ। ਇੰਨਾ ਯਾਦ ਹੈ ਵੀ ਅਮਰ ਸਿੰਘ ਚਮਕੀਲਾ ਜੀ ਨੇ ਲੰਬੂ ਕਿਹਨੂੰ ਲਾਇਆ ਸੀ? ਲੰਬੂ ਜਿਹੜਾ ਸੀ ਜਿੱਥੋਂ ਮੇਰੇ ਖਿਆਲ ਵੀ ਤਾਰੀ ਸੀ। ਠੀਕ ਹੈ, ਤਾਰੀ ਨੇ ਨਾਲ ਉਹਨਾਂ ਦੇ ਸੋਹਰਾ ਸਾਹਿਬ ਜੀ ਨੇ ਇਕੱਠੇ। ਅੱਛਾ, ਠੀਕ ਹੈ, ਯਾਨੀ ਇਹਨਾਂ ਦੇ ਚਮਕੀਲਾ ਸਾਹਿਬ ਦੇ ਸੋਹਰਾ ਸਾਹਿਬ ਅਤੇ ਤਾਰੀ ਨੇ ਇਹਨਾਂ ਨੇ ਇਕੱਠੇ ਨੇ ਲੰਬੂ ਲਾਇਆ ਜੀ। ਔਰ ਗੁਰਮੇਲ ਕੌਰ ਦਾ ਉਸ ਵੇਲੇ ਜੀ ਨਹੀਂ, ਬਹੁਤ ਹੀ ਉਹੀ ਬਹੁਤ ਹੀ ਭਾਵਕ ਸੀ, ਬਹੁਤ ਜ਼ਿਆਦਾ ਜੀ, ਕਾਫੀ ਭਾਵਕ ਸੀ, ਬਹੁਤ ਜ਼ਿਆਦਾ। ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਵੀ ਜਿਹੜੇ ਤੁਸੀਂ ਇਹ ਜਿਹੜੇ ਕੀਮਤੀ ਗੱਲਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ। ਔਰ ਧੰਨ ਭਾਗ ਇਸ ਧਰਤੀ ਦੇ ਜਿੱਥੋਂ ਚੱਲ ਕੇ ਇਨਸਾਨ ਨੇ ਉੱਥੇ ਜਾ ਕੇ ਆਪਦਾ ਕੀਮਤੀ ਸਮਾਂ ਕੱਢ ਕੇ ਉਸ ਵੇਲੇ ਜਿਹੜਾ ਹੈਗਾ ਕੀਤੀਆਂ। ਬਾਕੀ ਦੀ ਅਗਲੀ ਵੀਡੀਓ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਤੁਹਾਨੂੰ ਉਸ ਵੇਲੇ ਦੀਆਂ ਔਰ ਅੱਜ ਕੱਲ੍ਹ ਇਹ ਕੀ ਕਰ ਰਹੇ ਨੇ ਤੁਹਾਨੂੰ ਦੱਸਦੇ। ਰਣਜੀਤ ਸਿੰਘ ਜੀ, ਮਤਲਬ ਮੱਲਾ ਵਾਲਾ ਕੋਲ ਤੁਸੀਂ ਚਲੇ ਗਏ ਉੱਥੇ ਫੋਟੋ ਖਿੱਚਣ ਲਈ, ਉਹ ਗੱਲਾਂ ਹੋ ਗਈਆਂ। ਸਮੇਂ ਸਮੇਂ ਅਨੁਸਾਰ ਬੰਦੇ ਦੀ ਜ਼ਿੰਦਗੀ ਵਿੱਚ ਬਦਲਦਾ ਰਹਿੰਦਾ, ਅੱਜ ਕੱਲ੍ਹ ਕੀ ਕਰ ਰਹੇ ਹੋ? ਮੈਂ ਅੱਜ ਕੱਲ੍ਹ ਆਪਣਾ ਮੇਰਾ ਪ੍ਰਾਪਤੀ ਦਾ ਬਹੁਤ ਬੜਾ ਕੰਮ ਹੈ, ਮੈਂ ਦੂਰਦਰਸ਼ਨ ਦੇ ਪ੍ਰੋਗਰਾਮ ਦਾ ਮਹਿਫਿਲ ਮਿੱਤਰਾਂ ਦੀ ਮੈਂ ਡਾਇਰੈਕਟਰ ਦੇ ਰਹੇ ਹਾਂ। ਤੁਹਾਡੇ ਬ੍ਰਦਰ ਵੀ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ? ਮੈਂ, ਮੇਰੀ ਮਿਸਿਜ਼ ਜੀ ਜਿੰਦਰ ਕੌਰ ਜੀ, ਦੋ ਮੇਰੇ ਬੇਟੇ ਨੇ ਨਵਜੋਤ ਸਿੰਘ ਜੀ ਲੱਕੀ ਅਤੇ ਲਵਪ੍ਰੀਤ ਸਿੰਘ ਲਵਲੀ। ਨਵਜੋਤ ਸਿੰਘ ਲੱਕੀ ਅਤੇ ਲਵਪ੍ਰੀਤ ਸਿੰਘ ਲਵਲੀ ਅਤੇ ਲਵਪ੍ਰੀਤ ਸਿੰਘ ਜੇ ਤੁਸੀਂ ਪਿੱਛੇ ਬੋਰਡ ਦੇਖਦੇ ਹੋ ਅਤੇ ਮੇਰਾ ਵੀਰ ਦਾ ਦਫ਼ਤਰ ਹੈ ਧਰਮਕੋਟ ਦੇ ਵਿੱਚ ਬਣਾਇਆ ਹੋਇਆ ਸੀ। ਔਰ ਆਹ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਨਾਲ ਖੜੀ, ਦੇਖੋ ਇੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਅੱਜ ਇਸ ਬੰਦੇ ਕੋਲ ਚਾਰ ਚਾਰ ਗੱਡੀਆਂ ਨੇ ਔਰ ਇਸ ਬੰਦੇ ਨੇ ਇੱਕ ਆਪਦੇ ਪਰਿਵਾਰ ਦੀ ਖੁਸ਼ੀ ਦੇ ਲਈ ਇਹ ਗੱਡੀ ਗਿਫਟ ਕੀਤੀ ਹੈ, ਪਰਿਵਾਰ ਨੂੰ ਖੁਸ਼ੀ ਦੇਣ ਦੇ ਲਈ ਇਹ ਗੱਡੀ ਗਿਫਟ ਕੀਤੀ ਹੈ। ਪਰਮਾਤਮਾ ਇਸਦੇ ਦਿਨ ਸਭ ਨੂੰ ਦਿਖਾਵੇ। ਇਹ ਸਿਰਫ ਇਸ ਕਿਉਂਕਿ ਬੰਦਾ ਇੰਨਾ ਨਰਮ ਦਿਲ ਹੈ, ਇਹਨਾਂ ਨੇ ਮੈਨੂੰ ਦੱਸਿਆ ਵੀ ਇਹ ਬੇਜਵਾਨ ਜਿਹੜਾ ਵੀ ਕੋਈ ਹੁੰਦਾ ਉਹਦਾ ਇਲਾਜ ਫਰੀ ਕਰਦੇ ਨੇ, ਕਿਉਂਕਿ ਜਿਨ੍ਹਾਂ ਦੇ ਦੋ ਹੱਥ ਪੈਰ ਚੱਲਦੇ ਹੋਣ ਉਹਨਾਂ ਨੂੰ ਦੇਣਾ ਇਸ ਤਰ੍ਹਾਂ ਦਾ ਪਾਪ ਹੀ ਹੁੰਦਾ। ਪਰ ਇਹਨਾਂ ਕੋਲ ਜੋ ਵੀ ਕੋਈ ਕੁੱਤਾ ਇਸ ਤਰ੍ਹਾਂ ਦਾ ਜੋ ਵੀ ਹੈ ਇਹਨਾਂ ਕੋਲ ਡੋਗ ਕੀ ਵੀ ਹੈ, ਅੱਜ ਤੱਕ ਇਹਨਾਂ ਨੇ ਕੋਈ ਕੁੱਤਾ ਵੇਚਿਆ ਨਹੀਂ। ਜੋ ਵੀ ਹੈ ਇਹਨਾਂ ਦੇ ਕੋਲ ਡੋਗ ਘਰੇ ਪੈਟ ਸ਼ੋਪ ਹੈ, ਜੋ ਵੀ ਹੈ ਇਹਨਾਂ ਨੇ ਆਪਦੇ ਯਾਰਾਂ ਦੋਸਤਾਂ ਨੂੰ ਕੁੱਤੇ ਜਿਹੜੇ ਜੋ ਵੀ ਡੋਗ ਨੇ ਉਹਨਾਂ ਬੱਚੇ ਨੇ ਉਹ ਫ੍ਰੀ ਦਿੱਤੇ ਨੇ, ਅੱਜ ਤੱਕ ਕਦੇ ਵੇਚਿਆ ਨਹੀਂ। ਔਰ ਇੰਨੇ ਨਰਮ ਦਿਲ ਨੇ, ਕਹਿੰਦੇ ਜਿੰਨੇ ਜਿਸ ਦਿਨ ਮੇਰੇ ਕੋਲ ਬੱਚਾ ਦੇਣਾ ਹੁੰਦਾ ਕਿਸੇ ਯਾਰ ਮਿੱਤਰ ਨੂੰ ਮੈਂ ਘਰੋਂ ਬਾਹਰ ਚਲਾ ਜਾਂਦਾ, ਕਹਿੰਦੇ ਮੇਰੇ ਤੋਂ ਅੱਖੀਂ ਦੇਖ ਨਹੀਂ ਹੁੰਦਾ, ਦਿਸ ਰਹੀ ਹੈ ਜੀ। ਇਹ ਇਹਨਾਂ ਨਰਮ ਦਿਲ ਨੇ ਔਰ ਇਹੀ ਕਾਰਨ ਹੈ ਕਿ ਪਰਮਾਤਮਾ ਨੇ ਇਹਨਾਂ ਨੂੰ ਕੁਛ ਰੋਕ ਕੇ ਰੱਖਿਆ, ਤਾਂ ਕਿ ਜਦੋਂ ਦੁਆ ਕਿ ਸਾਡਾ ਵੀਰ ਇੱਥੋਂ ਵੀ ਚੜ੍ਹਦੀ ਖੁਰਾਕ ਵਿੱਚ ਰਹੇ। ਇਹ ਆਪਾਂ ਦਫ਼ਤਰ ਹੈ, ਦਫ਼ਤਰ ਦੇ ਅੰਦਰ ਜਾ ਕੇ ਹੁਣ ਆਪਾਂ ਦੇਖਦੇ ਹਾਂ ਅੰਦਰ ਲੈ। ਬਾਕੀ ਪੰਜਾਬ ਦੇ ਵਿੱਚ ਮੇਰਾ ਵੱਡਾ ਬੇਟਾ ਵੀ ਮੈਰਿਜ ਹੋ ਚੁੱਕੀ ਹੈ। ਅੱਛਾ ਜੀ, ਮੇਰੀ ਨੂੰਹ ਯਾਨੀ ਮੇਰੀ ਧੀ ਯਾਨੀ ਮੈਨੂੰ ਉਹ ਸਾਡੇ ਪਰਿਵਾਰ 'ਚ ਇੱਦਾਂ ਵਿਸਰਦੀ ਵੀ ਇੱਕ ਸਾਡੇ ਘਰ 'ਚ ਉਹਨੇ ਜਨਮ ਲਿਆ ਹੋਵੇ, ਸਾਡੀ ਧੀ ਬਣ ਕੇ ਜਨਮ ਲਿਆ ਹੋਵੇ, ਅਸੀਂ ਇੱਦਾਂ ਉਹਨੇ ਸਾਨੂੰ ਸਮਝੀ ਤਾਂ ਉਵੇਂ ਅਸੀਂ ਉਹਨੂੰ ਸਮਝਦੇ ਹਾਂ। ਕਿਸਮਤ ਵਾਲੇ ਹੋ ਵੀ ਇਹੋ ਜਿਹੀ ਕਿਸਮਤ ਨਾਲ ਸਾਨੂੰ ਇਹੋ ਜਿਹੀ ਧੀ ਮਿਲੀ ਹੈ, ਇੰਨਾ ਮਾਨਸ ਦਾ ਦਿਲ ਭਰ ਆਉਂਦਾ ਜਿੰਨਾ ਸਾਡਾ ਪਿਆਰ ਕਰਦੇ। ਵਾਹ ਜੀ ਵਾਹ, ਦੇਖੋ ਕਿਸਮਤ ਵਾਲੇ ਨਹੀਂ ਕਹਿੰਦੇ ਸਾਨੂੰ, ਸਾਡੀ ਧੀ ਹੈ ਸਾਡੇ ਘਰ 'ਚ। ਬਿਲਕੁਲ ਜੀ ਬਿਲਕੁਲ, ਕਿਉਂਕਿ ਤੁਹਾਡੇ ਚੰਗੇ ਕਰਮ ਕੀਤੇ ਹੋਏ ਨੇ। ਹੁਣ ਆਪਾਂ ਅੰਦਰੋਂ ਥੋੜ੍ਹਾ ਜਿਹਾ ਦਫ਼ਤਰ ਦੇ ਵਿੱਚ
ਇਹ ਮੇਰਾ ਵੀਰ ਦਾ ਆਫਿਸ ਹੈ। ਮੇਰੀ ਖੁਸ਼ਕਿਸਮਤੀ ਹੈ ਵੀ ਮੈਂ ਇਸ ਵੀਰ ਦੇ ਬਰਾਬਰ ਆ ਜਿਸ ਚੇਅਰ 'ਤੇ ਬੈਠਾ, ਕਿਉਂਕਿ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਇਨਸਾਨਾਂ ਦੇ ਦੋਸਤ ਹੁੰਦੇ ਨੇ। ਮੈਂ ਤਾਂ ਇਹ ਕਹੂੰਗਾ ਸਾਡਾ ਮੇਰਾ ਵੀਰ ਇਹ ਬਹੁਤ ਹੀ ਸਤਿਕਾਰਯੋਗ ਹੈ ਮੇਰੇ ਲਈ, ਜਿਨ੍ਹਾਂ ਨੇ ਕਿ ਇੰਨਾ ਸਾਨੂੰ ਕੀਮਤੀ ਸਮਾਨ ਜਿਹੜਾ ਹੈਗਾ। ਹੁਣ ਮੈਂ ਇੱਕ ਵਾਰੀ ਇੱਕ ਜੋ ਫੋਟੋਆਂ ਜਿਹੜੀਆਂ ਨੇ ਜਿਨ੍ਹਾਂ ਦਾ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀ ਉਹਨਾਂ ਤੁਹਾਨੂੰ ਦਿਖਾਊਂਗਾ, ਅਤੇ ਉਹ ਫੋਟੋਆਂ ਦੇਖਣ ਤੋਂ ਬਾਅਦ ਤੁਹਾਨੂੰ ਯਕੀਨ ਹੋ ਜਾਣਾ ਵੀ ਇਸ ਇਨਸਾਨ ਨੇ ਕੀ ਕੀਮਤੀ ਖਜ਼ਾਨਾ ਆਪਣੇ ਲਈ ਸਾਂਭ ਕੇ ਜਿਹੜਾ ਉਹ ਸੀਗਾ ਰੱਖਿਆ ਹੋਇਆ ਸੀਗਾ। ਆਹ ਉਹ ਫੋਟੋਆਂ ਨੇ, ਇਹਦੇ ਵਿੱਚੋਂ ਨੈਗੇਟਿਵ ਨੇ ਇਹ ਕੱਢ ਕੇ ਭਾਈ ਸਾਹਿਬ ਦਿਖਾਉਣਗੇ, ਜਿਹੜੀਆਂ ਫੋਟੋਆਂ ਕਿ ਅੱਜ ਤੱਕ ਲੋਕਾਂ ਨੇ ਅਕਸਰ ਨੈੱਟ ਦੇ ਉੱਪਰ ਦੇਖੀਆਂ ਹੋਣਗੀਆਂ, ਪਰ ਅਸਲ ਮਾਲਕ ਇਹ ਹੈ, ਕਹਿਣ ਨੂੰ ਕੋਈ ਕੁਛ ਕਹੀ ਜਾਵੇ ਪਰ ਉਹ ਫੋਟੋ ਦੇ ਮਾਲਕ ਅਸਲ ਇਹ ਨੇ। ਜਿਸ ਤਰ੍ਹਾਂ ਦੇਖੋ ਬਹੁਤ ਹੀ ਕੀਮਤੀ ਫੋਟੋ ਹੈ, ਬਹੁਤ ਜ਼ਿਆਦਾ ਕੀਮਤੀ, ਪਰ ਆਹ ਫੋਟੋਆਂ ਸਾਰੀਆਂ ਸੰਸਕਾਰ ਦੀਆਂ ਨੇ ਉਸ ਵੇਲੇ ਦੀਆਂ ਨੇ। ਆਹ ਗੱਡੀ ਦੇ ਵਿੱਚ ਜਦੋਂ ਲਾਸ਼ਾਂ ਪਈਆਂ ਨੇ, ਜਦੋਂ ਫੋਰ ਵੀਲਰ ਦੇ ਵਿੱਚ, ਆਹ ਜਦੋਂ ਸੰਸਕਾਰ ਦੀ ਤਿਆਰੀ ਹੈ। ਔਰ ਆਹ ਦੇਖੋ ਆਹ ਫੋਟੋ ਅੱਜ ਤੱਕ ਕਿਸੇ ਕੋਲ ਹੀ ਸ਼ਾਇਦ ਹੋਵੇ, ਸਵਰਨ ਸਿਵੀਆ ਜੀ, ਉਸ ਵੇਲੇ ਸਵਰਨ ਸਿਵੀਆ ਜੀ ਦਾੜੀ ਡਿੱਡੀ ਹੁੰਦੇ ਸੀ, ਇਹ ਸਵਰਨ ਸਿਵੀਆ ਜੀ ਨੇ ਸਾਡੇ ਸਤਿਕਾਰਯੋਗ ਗੀਤਕਾਰ ਜਿਨ੍ਹਾਂ ਨੇ ਸਭ ਤੋਂ ਖੋਲ੍ਹਿਆ ਬਾਬਾ ਤੇਰਾ ਨਨਕਾਣਾ ਗੀਤ ਲਿਖਿਆ, ਇਹ ਉਹਨਾਂ ਦੀ ਸ਼ਖਸੀਅਤ ਦੀ ਫੋਟੋ ਹੈ। ਆਹ ਉਹਨਾਂ ਦੇ ਪਰਿਵਾਰ ਦੀ ਫੋਟੋ, ਟਾਲੇਵਾਲਾ ਬਲਜਿੰਦਰ ਸੰਗੀਲਾ ਤਾਰੀ ਇਹਦੇ ਵਿੱਚ ਫੋਟੋ ਦੇ ਵਿੱਚ ਬੈਠੇ ਨੇ। ਆਹ ਦੇਖੋ ਜੀ ਆਹ ਸਿੰਗਲ ਫੋਟੋ, ਆਹ ਸਿੰਗਲ ਅਮਰਜੋਤ ਦੀ ਫੋਟੋ, ਔਰ ਆਹ ਚੁੰਬਕੀ ਮੇਨ ਫੋਟੋ। ਆਹ ਦੇਖੋ ਆਹ ਮੇਨ ਦੋ ਫੋਟੋਆਂ ਨੇ ਜਿਹੜੀਆਂ ਮੈਂ ਕਹੂੰਗਾ ਕਿ ਆਹ ਦੇਖੋ ਭਾਈ ਤਾਂ ਚਮਕੀਲਾ ਸਾਹਿਬ ਦੇ ਮੂੰਹ ਤੋਂ ਬਿਲਕੁਲ ਸਾਫ਼ ਪਤਾ ਲੱਗ ਰਿਹਾ ਵੀ ਇਹਨਾਂ ਦੇ ਮੂਹਰੋਂ ਵੱਜ ਕੇ ਬ੍ਰਸ਼ਟ ਇਹਨਾਂ ਦੇ ਪਿੱਛੇ, ਜਿਵੇਂ ਕਹਿੰਦੇ ਜਿਵੇਂ ਦੱਸਦੇ ਨੇ ਭਾਈ ਸਾਹਿਬ ਵੀ ਪਿੱਛੇ ਹੱਥ ਪੈ ਜਾਂਦੇ ਸਿਰ ਦੇ। ਔਰ ਆਹ ਅਮਰਜੋਤ ਜੀ ਦੀ ਫੋਟੋ ਹੈ, ਇਹ ਬਹੁਤ ਹੀ ਕੀਮਤੀ ਫੋਟੋਆਂ ਨੇ, ਇਸ ਲਈ ਮੈਂ ਕਹਿੰਦਾ ਇਸ ਲਈ ਇਹ ਪਰੂਫ ਨੇ, ਆ ਨੈਗੇਟਿਵ ਨੇ ਜਿਹੜੇ ਕਿ ਅੱਜ ਤੱਕ ਇਹਨਾਂ ਨੇ ਸਾਂਭ ਕੇ ਰੱਖੇ ਹੋਏ ਨੇ, ਦਿਲ ਦੇ ਨਾਲ ਲਾ ਕੇ ਰੱਖੇ ਹੋਏ ਨੇ। ਕਹਿਣ ਨੂੰ ਕੋਈ ਅਖਬਾਰ ਵਾਲਾ ਕੋਈ ਕੁਛ ਕਹੀ ਜਾਵੇ, ਪਰ ਅਸਲੀ ਮਾਲਕ ਰਣਜੀਤ ਬੈਠਾ ਮੇਰਾ ਵੀਰ, ਜਿਹੜਾ ਕਿ ਉਸ ਵੇਲੇ ਮੱਲਾਂ ਵਾਲਾ ਤੋਂ ਚੱਲ ਕੇ ਐਡੀ ਦੂਰ ਗਿਆ। ਔਰ ਇਹ ਜਿਹੜੀਆਂ ਫੋਟੋਆਂ ਬਹੁਤ ਕੀਮਤੀ ਨੇ, ਇੱਕ ਵਾਰ ਫਿਰ ਸਾਰਿਆਂ ਵੀਰਾਂ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰੂੰਗਾ, ਜਿੰਨੇ ਵੀ ਅੰਮ੍ਰਿਤ ਸਿੰਘ ਚਮਕੀਲਾ ਜੀ ਔਰ ਅਮਰਜੋਤ ਨੂੰ ਪਿਆਰ ਕਰਦੇ ਨੇ, ਲੱਖਾਂ ਪ੍ਰੇਮੀ ਨੇ ਜਿਹੜੇ ਕਿ ਇਸ ਵੀਡੀਓ ਨੂੰ ਦੇਖ ਕੇ ਇਹਨਾਂ ਨੂੰ ਜ਼ਰੂਰ ਦੁਆਵਾਂ ਦੇਣਗੇ। ਲਾਸਟ ਦੇ ਵਿੱਚ ਇੱਕ ਵਾਰੀ ਫਿਰ ਸਾਰੇ ਮੇਰੇ ਵੀਰਾਂ ਵੱਲੋਂ ਸਰਦਾਰ ਰਣਜੀਤ ਸਿੰਘ ਜੀ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਅਤੇ ਤੁਸੀਂ ਦੋ ਸ਼ਬਦ ਆਪਣੇ ਵਜੋਂ ਕਹਿਣਾ ਹੋਣ ਤਾਂ ਜ਼ਰੂਰ ਕਹੋ ਜੀ। ਉਸ ਮਾਨ ਜੀ ਮੈਂ ਤਾਂ ਕੀ ਕਹਿ, ਮੈਂ ਤਾਂ ਅੱਖੀ ਜੋ ਦੇਖਿਆ ਅੱਜ ਵੀ ਸਾਰਾ ਕੁਛ ਦਿਮਾਗ 'ਚ ਸੀਨ ਸਾਹਮਣੇ ਆ ਜਾਂਦੇ ਆ ਜੀ, ਚਮਕੀਲਾ ਜੀ ਅਤੇ ਅਮਰਜੋਤ ਬਾਰੇ ਜੀ, ਬਸ ਮੇਰੇ ਕੋਲ ਸ਼ਬਦ ਹੀ ਨਹੀਂ ਰਹਿ ਗਏ ਹੁਣ ਮੈਂ ਉਹਨਾਂ ਬਾਰੇ ਕੀ ਕਹਾਂ। ਮੇਰੀ ਕਹਾਣੀ ਜਿਹੜੀ ਤੁਹਾਡੀ ਸਾਰੀ ਇਸ ਵੀਡੀਓ 'ਚ ਵੀਡੀਓ 'ਚ ਆ ਗਈ, ਔਰ ਇਹ ਪਿਆਰ ਹੀ ਹੈ ਵੀ ਇਹਨਾਂ ਨੇ ਇੰਨੇ ਸਾਲ ਸਾਂਭ ਕੇ ਰੱਖਿਆ ਨਹੀਂ ਕੋਈ ਨਹੀਂ ਰੱਖਦਾ, ਇਹ ਗੱਲ ਮੈਂ ਦਾਅਵੇ ਨਾਲ ਕਹਿੰਦਾ, ਇੱਕ ਪਿਆਰ ਹੀ ਇਹਨਾਂ ਦਾ। ਅੱਜ ਵੀ ਇਹ ਜਿਹੜਾ ਇਹਨੇ ਇੱਕ ਦੇ ਨਾਲ ਇਹਨਾਂ ਨੂੰ ਸਾਂਭ ਕੇ ਰੱਖੇ ਹੋਏ ਨੇ, 32 ਸਾਲ ਹੋ ਗਏ, 30-32 ਸਾਲ ਹੋ ਗਏ ਨੇ, ਔਰ ਜਿੰਨਾ ਚਿਰ ਇਹ ਕਹਿੰਦਾ ਜਾਨ ਹੈ ਉਨਾ ਚਿਰ ਇਸੇ ਤਰ੍ਹਾਂ ਨਾਲ ਰਹਿਣਗੇ। ਔਰ ਮੈਂ ਗੱਡੀ 'ਚ ਹਰ ਪੈਨ ਡਰਾਈਵ ਚਮਕੀਲੇ ਦੇ ਗਾਣੇ ਪੱਕੇ ਹੀ ਰਹਿੰਦੇ, ਦੇਖੋ ਤਿੰਨਾਂ ਗੱਡੀ ਸਰ ਇਹ ਗੱਡੀ 'ਚ ਮੇਰੇ ਚਮਕੀਲੇ ਦੇ ਗਾਣੇ ਲਾਜ਼ਮੀ ਮਿਲਣਗੇ ਕਿਸਾਨ ਸੁਣ। ਬਿਲਕੁਲ ਜੀ, ਇਹ ਇੱਕ ਬਹੁਤ ਵੱਡਾ ਪਿਆਰ ਹੈ ਉਹਨਾਂ ਜੋੜੀ ਪ੍ਰਤੀ,
ਔਰ ਮੇਰੀ ਪਰਮਾਤਮਾ ਅੱਗੇ ਦੁਆ ਹੈ ਵੀ ਮੇਰੇ ਇਸ ਵੀਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੀ। ਧੰਨਵਾਦ ਜੀ।